अकाल चैनल नू सब्सक्राइब करो, नवी वीडियोस दी नोटिफिकेशन दे लई बेल आइकन नू क्लिक करना ना भूलना। बोले सोने हाल सास भी अकाल। ਸਤਿ ਸ਼੍ਰੀ ਅਕਾਲ, ਸਲਾਮ ਅਰਜ ਹੈ ਸਾਰੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਨੂੰ ਜਿਹੜੇ ਇਸ ਵਕਤ ਅਕਾਲ ਚੈਨਲ ਦੇ ਪ੍ਰੋਗਰਾਮ ਸੱਚ ਦਾ ਸਾਹਮਣਾ ਦੇ ਨਾਲ ਜੁੜੇ ਨੇ। ਮੈਂ ਤੁਹਾਡਾ ਦੋਸਤ ਅਤੇ ਹੋਸਟ ਪਰਮਿੰਦਰ ਸਿੰਘ ਚੌਹਾਨ ਆਪ ਸਭ ਸਤਿਕਾਰਕ ਸੱਜਣਾਂ ਦਾ ਇਸ ਪ੍ਰੋਗਰਾਮ ਦੇ ਵਿੱਚੋਂ ਸਵਾਗਤ ਕਰਦਾ ਅਤੇ ਨਾਲ ਨਾਲ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚੋਂ ਸਵਾਗਤ ਕਰਦੇ ਹਾਂ ਸਾਡੇ ਮੌਜੂਦ ਮਹਿਮਾਨਾਂ ਦਾ। ਮੇਰੇ ਨਾਲ ਬੈਠੇ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਸਿੱਖ ਬੁੱਧੀਜੀਵੀ, ਜਿਨ੍ਹਾਂ ਨੇ ਬਹੁਤ ਸਾਰੀਆਂ ਕਿਤਾਬਾਂ ਸਿੱਖ ਧਰਮ ਫਲਸਫੇ ਦੇ ਮੁਤਲਕ ਲਿਖੀਆਂ ਨੇ, ਬਹੁਤ ਸਾਰੀਆਂ ਚੇਅਰ ਡਿਪਾਰਟਮੈਂਟਾਂ ਦੇ ਨਾਲ ਵੀ ਇਹਨਾਂ ਦਾ ਵਾਸਤਾ ਰਿਹਾ, ਡਾਕਟਰ ਬਲਕਾਰ ਸਿੰਘ ਨੱਟ ਸਾਹਿਬ, ਸਵਾਗਤ ਆਪ ਜੀ ਦਾ। ਸਤਿ ਸ਼੍ਰੀ ਅਕਾਲ। ਆਪਣੇ ਦੂਸਰੇ ਮੌਜੂਦ ਮਹਿਮਾਨ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਅਤੇ ਨਾਲ ਨਾਲ ਸਮਾਜਿਕ ਸਾਰੋਕਾਰਾਂ ਨਾਲ ਜੁੜੇ ਸਰਦਾਰ ਨਰਦੇਵ ਸਿੰਘ ਆਕੜੀ। ਆਕੜੀ ਸਾਹਿਬ ਸਵਾਗਤ ਹੈ ਤੁਹਾਡਾ। ਸਤਿ ਸ਼੍ਰੀ ਅਕਾਲ। ਅਤੇ ਆਕੜੀ ਸਾਹਿਬ ਦਾ ਵੈਸੇ ਪਿੰਡ ਆਕੜੀ ਹੈ, ਆਕੜੀ ਨਾਂ ਸੁਣ ਕੇ ਲੋਕ ਸੋਚਦੇ ਹੋਣੇ। ਸੰਜੀਦਾ ਖਾਸ ਕਰਕੇ ਭਾਵੇਂ ਅਕਾਲੀ ਦਲ ਦੇ ਵਿੱਚ ਵੀ ਨੇ, ਪਰ ਫਿਰ ਵੀ ਜਿੱਥੇ ਸਿੱਖ ਸਾਰੋਕਾਰਾਂ ਦਾ ਤਾਲੁਕ ਹੁੰਦਾ ਹੈ, ਕਾਫੀ ਸੰਜੀਦਗੀ ਦੇ ਨਾਲ ਸੁਭਾਵਾਂ ਕਰਦੇ ਨੇ। ਡਾਕਟਰ ਸਾਹਿਬ, ਇਹ ਸਾਡੀ ਤਾਂ ਖੈਰ ਬਚਪਨ ਤੋਂ ਹੀ ਇਹ ਚੀਜ਼ਾਂ ਸੁਣਦੇ ਆਏ ਹਾਂ। ਐਜੀਟੇਸ਼ਨ ਚੱਲੀਆਂ 1982 'ਚ, ਮਾਮਲਾ ਬਹੁਤ ਗਰਮ ਹੋਇਆ ਸੀਗਾ ਜਦੋਂ ਬਾਦਲ ਸਾਹਿਬ ਟੌੜਾ ਸਾਹਿਬ ਹੋਰਾਂ ਨੇ ਧਾਰਾ 25B ਦਾ ਵਿਰੋਧ ਕੀਤਾ। ਸਿੱਖ ਇੱਕ ਵੱਖਰੀ ਕੌਮ ਹੈ ਸ਼ੁਰੂ ਤੋਂ, ਜਾਂ ਜਿਹੜੀ ਸਾਡੀ ਰਹਿਣੀ ਬਣੀ ਉਸ ਮੁਤਲਕ ਵੀ ਵੱਖਰੇਵੇਂ ਨੇ। ਭਾਵੇਂ ਹਿੰਦੂਇਜ਼ਮ 'ਚੋਂ ਹੀ ਪੈਦਾ ਹੋਇਆ, ਸਿੱਖ ਧਰਮ ਮੰਨਿਆ ਜਾਂਦਾ, ਪਰ ਵੱਖਰੇਵੇਂ ਨੇ। ਜਿਸ ਤਰ੍ਹਾਂ ਘਿਓ ਵੀ ਦੁੱਧ 'ਚੋਂ ਹੀ ਬਣਦਾ, ਪਰ ਉਹ ਦੁੱਧ ਅਤੇ ਘਿਓ ਮੁੜ ਕੇ ਇਕੱਠੇ ਨਹੀਂ ਹੋ ਸਕਦੇ। ਸੋ ਇਹ ਜਿਹੜਾ ਧਾਰਾ 25B ਦਾ ਮਾਮਲਾ, ਅਸਲ 'ਚ ਮੇਰੇ ਖਿਆਲ 47 ਜਦੋਂ ਦਾ ਸੰਵਿਧਾਨ ਬਣਿਆ, ਇੱਕ ਘੱਟ 70ਵਾਂ ਗਣਤੰਤਰ ਦਿਵਸ ਅਸੀਂ ਮਨਾਈ ਜਾਂਦੇ ਹਾਂ, ਪਰ ਫਿਰ ਵੀ ਬਹੁਤ ਕਾਨੂੰਨ ਨੇ ਜਿਹੜੇ ਅਜੇ ਭੰਬਲ ਭੂਸਾ ਕ੍ਰੀਏਟ ਕਰਦੇ ਨੇ, ਖਾਸ ਕਰਕੇ ਸਿੱਖ ਆਇਡੈਂਟੀ ਨੂੰ ਲੈ ਕੇ ਇੱਕ ਮੰਗ ਹੈ, ਜਿਸ ਤੋਂ ਲੱਗਦਾ ਕਿ ਹੁਣ ਸ਼ਾਇਦ ਮੋਦੀ ਸਰਕਾਰ 2019 ਤੋਂ ਪਹਿਲਾਂ ਇਸ ਮੰਗ ਨੂੰ ਪੂਰੇ ਕਰਨ ਦੇ ਰੌਂ 'ਚ ਹੈ ਜਾਂ ਸਿਆਸੀ ਮਾਲਜ ਹੈ। ਕੀ ਲੱਗਦਾ ਹੈ ਅਸਲ 'ਚ 25B ਧਾਰਾ ਕੀ ਹੈ ਜੋ ਸਿੱਖ ਵੱਖਰੀ ਆਇਡੈਂਟੀ ਦੀ ਹੋਂਦ ਤੇ ਕਿੰਤੂ ਕਰਦੀ ਹੈ? ਟਵਾਣਾ ਸਾਹਿਬ, ਜਿਹੜੀ ਜਿੱਥੇ ਤੱਕ 25 ਧਾਰਾ ਦਾ ਤਲਕ ਹੈ ਜੀ, ਇਹ ਤਾਂ ਓਵਰਆਲ ਵਿਧਾਨ ਦੇ ਵਿੱਚ ਇੱਕ ਹੈਗਾ ਪੱਖ ਹੈ ਜੀ, ਜਿਹਦੇ ਵਿੱਚ ਉਹਨਾਂ ਨੇ ਸਾਰੇ ਧਰਮਾਂ ਨੂੰ ਮਤਲਬ 25 ਧਾਰਾ ਦੇ ਅੰਤਰਗਤ ਗਿਣਿਆ ਹੋਇਆ ਹੈ। ਯਾਨੀ ਜਿਹੜੀ ਗੱਲ RSS ਵਾਲੇ ਜ਼ੋਰ ਲਾ ਕੇ ਕਹਿ ਰਹੇ ਨੇ, ਜਾਂ ਮੋਦੀ ਹੋਣ ਦਾ ਜਿਹੜਾ ਧਰਮ ਹੈ ਉਹਦੇ ਨਾਲ ਤਲਕ ਰੱਖਦੀ ਗੱਲ ਹੈ, ਵੀ ਉਹ ਸਾਰੇ ਇਹੀ ਗੱਲ ਕਹਿ ਰਹੇ ਨੇ ਕਿ ਸਾਰੇ ਅਸੀਂ ਹਿੰਦੂ ਹਾਂ। ਮੇਰੇ ਨਾਲ ਇਹ ਗੱਲ ਜਿਹੜੀ ਹੈ ਪਹਿਲਾਂ ਵੀ ਹੁੰਦੀ ਰਹਿੰਦੀ ਸੀ, ਜਦੋਂ ਜਾਂਦੇ ਹਾਂ ਨਾ ਕਿਤੇ ਡਿਸਕਸ਼ਨਸ ਹੁੰਦੀਆਂ ਨੇ, ਉਹਨਾਂ ਡਿਸਕਸ਼ਨ ਵਿੱਚ ਜਦੋਂ ਜਾਂਦੇ ਹਾਂ ਤਾਂ ਉਹ ਸਾਨੂੰ ਕਹਿੰਦੇ ਨੇ ਵੀ ਤੁਹਾਨੂੰ ਕੀ ਇਤਰਾਜ਼ ਹੈ ਜੇ ਤੁਸੀਂ, ਅਸੀਂ ਤੁਹਾਨੂੰ ਆਪਣੇ ਸਮਝਦੇ ਹਾਂ ਜਾਂ ਅਸੀਂ ਆਪਣੇ ਵਿੱਚੋਂ ਸਮਝਦੇ ਹਾਂ। ਮੈਂ ਉਹਨਾਂ ਨੂੰ ਕਹਿੰਦਾ ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਸਵਾਲ ਇਹ ਹੈ ਕਿ ਤੁਸੀਂ ਆਪਣੇ ਜਦੋਂ ਕਹਿਣਾ ਹੈ ਉਹਦਾ ਫਿਕਰਾ ਇਹ ਕਹੋ ਕਿ ਜਿਹੜੀ ਗੱਲ ਤੁਸੀਂ ਛੱਡ ਗਏ ਉਹ ਅਸੀਂ ਫੜੀ ਹੈ, ਅਸੀਂ ਵੀ ਆਰ ਦਾ ਰੀਅਲ ਕਸਟੋਡੀਅਨ ਆਫ ਇੰਡੀਅਨ ਕਲਚਰ, ਇਫ ਜੇ ਤੁਹਾਡੇ ਐਂਗਲ ਤੋਂ ਕਹਿਣਾ ਹੋਵੇ ਤਾਂ। ਪਰ ਉਹ ਤੁਸੀਂ ਨਹੀਂ ਕਹਿ ਰਹੇ, ਤੁਸੀਂ ਤਾਂ ਕਹਿੰਦੇ ਹੋ ਵੀ ਜੋ ਤੁਹਾਡੇ ਅਸੀਂ ਤੁਹਾਡੀ ਜਾਂ ਤਾਂ ਨਿਰੰਤਰਤਾ ਵਿੱਚ ਹਾਂ ਜਾਂ ਤੁਹਾਡੀ ਪੂਛ ਹਾਂ। ਉਹ ਤੁਸੀਂ ਮਤਲਬ ਕਈ ਵਾਰਾਂ ਬਾਕੀ ਲਿਟਰੇਚਰ ਵਿੱਚ ਵੀ ਜਦੋਂ ਸਾਡੇ 'ਤੇ ਆਇਆ, ਬਹੁਤ ਵਾਰੀ ਇਹੋ ਜਿਹੀਆਂ ਗੱਲਾਂ ਆਉਂਦੀਆਂ ਰਹੀਆਂ, ਮਤਲਬ ਸਾਨੂੰ ਇਹ ਜਦੋਂ ਉਹਨਾਂ ਨੇ ਦੱਸਿਆ ਵੱਖਰੇ ਵੀ ਸਮਝਿਆ ਤਾਂ ਉਹਨਾਂ ਸਮਝਿਆ ਹਿੰਦੂ ਧਰਮ ਦੇ ਡਿਫੈਂਸ ਵਾਸਤੇ ਪੈਦਾ ਕੀਤੇ ਗਏ ਸੀ, ਅਸੀਂ ਆਪ ਵੀ ਸੁਰੱਖਿਆ ਵਾਸਤੇ ਪੈਦਾ ਕੀਤਾ, ਇਸ ਕਰਕੇ ਇਹੋ ਜਿਹੀ ਗੱਲਾਂ। ਪਰ ਉਹਦੇ 'ਚ ਹੋਇਆ ਇਹ ਕਿ ਜਿੱਥੇ ਤੱਕ ਵਿਧਾਨ ਦੀ ਧਾਰਾ ਦਾ ਤਲਕ ਹੈ, ਇਹ ਹੁਣ ਇਸ ਵੇਲੇ ਪੋਲੀਟੀਕਲ ਇਸ਼ੂ ਬਣ ਗਿਆ। ਇਹ ਪੋਲੀਟੀਕਲ ਇਸ਼ੂ ਜਦੋਂ ਬਣ ਜਾਂਦਾ ਉਹਦਾ ਧਰਮ ਨਾਲ ਮਤਲਬ ਕਲਚਰ ਨਾਲ ਬਹੁਤਾ ਸੰਬੰਧ ਨਹੀਂ ਰਹਿੰਦਾ, ਉਹ ਤਾਂ ਪੋਲੀਟਿਕਸ ਨਾਲ ਰਹਿੰਦਾ, ਵੋਟ ਬੈਂਕ ਦੀ ਸਿਆਸਤ ਹੋ ਜਾਂਦੀ ਹੈ, ਅਤੇ ਵੋਟ ਬੈਂਕ ਦੀ ਸਿਆਸਤ ਦਾ ਅਲੱਗ ਮਸਲਾ ਹੈ, ਉਹਦੇ 'ਤੇ ਅਲੱਗ ਗੱਲ ਕੀਤੀ ਜਾ ਸਕਦੀ ਹੈ। ਮੈਂ ਸਮਝਦਾ ਕਿ ਭਾਰਤ ਵਿੱਚ ਜਦੋਂ ਭਾਰਤੀ ਦਾ ਜਦੋਂ ਸੰਵਿਧਾਨ ਪਾਸ ਹੋਇਆ ਹੈ, ਉਸ ਵੇਲੇ ਸਿੱਖਾਂ ਨੇ ਇਹਦਾ ਬਾਈਕਾਟ ਕਰ ਦਿੱਤਾ ਸੀ। ਬਾਈਕਾਟ ਇਸ ਕਰਕੇ ਕਰਤਾ ਸੀ ਵੀ ਸਾਨੂੰ ਐਜ਼ ਨੇਸ਼ਨ ਕੰਸਿਡਰ ਕਰਕੇ ਨਹੀਂ ਇਨਕਲੂਡ ਕੀਤਾ ਗਿਆ, ਮਤਲਬ ਵੀ ਵਿਧਾਨ ਬਣਿਆ ਅਤੇ ਹਿੰਦੁਸਤਾਨ ਵਾਸਤੇ ਬਣ ਗਿਆ, ਉਹਦੇ 'ਚ ਪੰਜਾਬ। ਉਸ ਤੋਂ ਬਾਅਦ ਫਿਰ ਕਈ ਚੀਜ਼ਾਂ ਇਹੋ ਜਿਹੀਆਂ ਨੂੰ ਦੂਸਰਿਆਂ ਨੂੰ ਦਿੱਤਾ ਗਿਆ, ਨਹੀਂ ਬੋਧੀਆਂ ਦਾ ਉਹ ਵੀ ਨਾਲ ਹੀ ਸਾਡੇ ਨੱਥੀ ਕੀਤੇ ਹੋਏ ਨੇ, ਜੈਨੀ ਅਤੇ ਬੋਧੀ ਨਾਲ ਨੱਥੀ ਕੀਤੇ ਹੋਏ ਨੇ ਮੁਸਲਮ ਨੂੰ ਅਲੱਗ ਕੀਤਾ ਗਿਆ। ਉਹਦੇ 'ਚ ਇਹ ਸੀ ਕਿ ਸਿੱਖਾਂ ਨੇ ਜਦੋਂ ਇਹ ਬਾਈਕਟ ਕੀਤਾ ਉਦੋਂ ਵੀ ਪੋਲੀਟੀਕਲੀ ਕੀਤਾ, ਨਹੀਂ ਤਾਂ ਕਹਿਣਾ ਇਹ ਚਾਹੀਦਾ ਸੀ ਵੀ ਜਿਹੜਾ ਅਸਲ ਵਿੱਚ ਅਸਲ ਸਮੱਸਿਆ ਇਹ ਹੈ ਕਿ ਭਾਰਤ ਦਾ ਜਿਹੜਾ ਕਲਚਰਲ ਨਾਨਤਵ ਹੈ, ਜਿਹੜੀ ਕਲਚਰਲ ਵਰਾਇਟੀ ਹੈ, ਸੱਭਿਆਚਾਰਕ ਨਾਨਤਵ ਜਿਹਨੂੰ ਕਹਿੰਦੇ ਹਾਂ ਅਸੀਂ, ਉਹ ਕਲਚਰਲ ਵਰਾਇਟੀ ਨੂੰ ਜਿਹੜਾ ਬੰਦਾ ਭੰਨੇਗਾ
ਉਹ ਸਿੱਖ ਧਰਮ ਮਤਲਬ ਉਹ ਹਿੰਦੁਸਤਾਨ ਦੀ ਸਪਿਰਿਟ ਦੇ ਖਿਲਾਫ ਜਾਏਗਾ। ਔਰੰਗਜ਼ੇਬ ਨੇ ਕੋਸ਼ਿਸ਼ ਕੀਤੀ ਵੀ ਇਸਲਾਮਾਈਜ਼ ਕਰਦੇ ਹਾਂ ਸਾਰਾ ਕੁਛ ਨੂੰ, ਮਤਲਬ ਮੁਗਲਾਂ ਨੇ ਕੀਤੀ, ਉਹ ਵੀ ਕਾਮਯਾਬ ਨਹੀਂ ਹੋਏ। ਹੁਣ ਇਸ ਵੇਲੇ ਜਿਹੜੀ ਮੋਦੀ ਸਰਕਾਰ ਹੈ ਉਹ ਇਹ ਕਰ ਰਹੀ ਹੈ ਕੋਸ਼ਿਸ਼ ਕਿ ਹਿੰਦੂ ਧਰਮ ਦਾ ਜਿਹੜਾ ਹਿੰਦੂਤਵ ਜਿਹਨੂੰ ਅਸੀਂ ਕਹਿ ਰਹੇ ਹਾਂ, ਹੁਣ ਆ ਜਿਹੜੀ ਮਤਲਬ ਹੁਣ ਮੈਂ ਕਿਹਾ ਪਦਮਾਵਤ ਦਾ ਮਾਮਲਾ ਦੇਖ ਲਓ ਨਾ, ਪਦਮਾਵਤ ਫਿਲਮ ਨੂੰ ਮਤਲਬ ਜਿਹੜੀ ਕਰਨੀ ਸੈਨਾ ਹੈ ਉਹ ਵਿਧਾਨ ਦੇ ਕੋਈ ਧੱਜੀਆਂ ਉਡਾਤੀ ਉਹਨਾਂ ਨੇ, ਯਾਨੀ ਸੁਪਰੀਮ ਕੋਰਟ ਦਾ ਫੈਸਲਾ ਨਹੀਂ ਮੰਨਿਆ, ਜਿਹੜਾ ਉੱਥੇ ਮਤਲਬ ਉਹਨਾਂ ਦੀ ਫਿਲਮ ਹੈਗੇ ਨੇ ਨਿਰੀਖ ਉਹਨਾਂ ਦਾ ਨਹੀਂ ਮੰਨਿਆ, ਕਿਸੇ ਸਿਆਣੇ ਦੀ ਗੱਲ ਨਹੀਂ ਮੰਨ ਰਹੇ, ਉਹ ਕਹਿੰਦੇ ਜੋ ਅਸੀਂ ਕਹਿ ਰਹੇ ਠੀਕ ਹੈ। ਔਰ ਮੈਂ ਹੈਰਾਨ ਰਹਿ ਗਿਆ ਇਸ ਗੱਲ 'ਤੇ ਕਿ ਜਦੋਂ ਇਹ ਹਿੰਦੂਤਵ ਦਾ ਜਿਹੜਾ ਜਦੋਂ ਤੁਸੀਂ 25 ਤਾਰਾ ਰੋਂਦੇ ਹੋ, ਇਸ ਵੇਲੇ ਹਾਲਤ ਇਹ ਹੋਈ ਹੋਈ ਹੈ ਕਿ ਬੰਦੇ ਜਿਹੜੇ ਨੇ ਅੱਜ ਤੱਕ ਜਿਹੜਾ ਉਹਨਾਂ ਦਾ ਵੱਡਾ ਬੰਦਾ ਹੈ ਮਤਲਬ RSS ਦਾ ਜਿਹੜਾ ਉੱਥੇ ਨੁਮਾਇੰਦਾ ਹੈ, ਉਹ ਮੋਹਨ ਭਾਗਵਤ ਨਹੀਂ, ਉਹ ਜਿਹੜਾ ਉੱਥੇ TV 'ਤੇ ਆ ਰਿਹਾ, ਉਹ ਕਹਿੰਦਾ ਹੈ ਕਿ ਮਤਲਬ ਜਿਹੜੀ ਰਾਣੀ ਪਦਮਤੀ ਹੈ ਇਹਨੂੰ ਰਾਣੀ ਪਦਮਤੀ ਦੇ ਤੌਰ 'ਤੇ ਹੀ ਲੋਕ ਜਾਣਦੇ ਨੇ, ਲਿਖਿਆ ਹੋਇਆ ਲਿਟਰੇਚਰ 'ਚ ਉਹ ਪੈਦਾ, ਉਹ ਮਾਤਾ ਪਦਮਤੀ ਕਹਿ ਰਿਹਾ, ਦੇਵੀ ਬਣਾ ਦਿੱਤਾ ਉਹਨੂੰ, ਜਿਸ ਤਰ੍ਹਾਂ ਸਤੀ ਨੂੰ ਦੇਵੀ ਪੂਜਿਆ ਜਾਂਦਾ ਹੈ। ਜਦੋਂ ਇਹ ਆਈਡੀਅਲਾਈਜ਼ ਕਰਦੇ ਨੇ ਸਿਚੁਏਸ਼ਨ, ਜਦੋਂ ਉਹਦਾ ਮਤਲਬ ਇਹ ਬਿੰਬ ਬਣਾਉਂਦੇ ਨੇ, ਤਾਂ ਉਹ ਬਿੰਬ ਜਦੋਂ ਆਮ ਮਾਨਸਿਕਤਾ 'ਚ ਉਤਰਦਾ ਹੈ ਅਤੇ ਸਾਰੀ ਕਰਨੀ ਸੇਵਾ ਜਿਹੜੀ ਹੈ ਉਹ ਉਹਨੂੰ ਆਪਣੀ ਮਤਲਬ ਰਾਜਪੂਤਾਂ ਦੀ ਪ੍ਰਤੀਨਿਧ, ਰਾਜਪੂਤ ਕਲਚਰ ਦੀ ਪ੍ਰਤੀਨਿਧ ਉਹ ਮੰਨਣ। ਪਰ ਮੈਂ ਤੈਨੂੰ ਦੱਸ ਸਕਦਾ ਕਿ ਸੰਸਕ੍ਰਿਤ ਦੇ ਜਿਹੜੇ ਗ੍ਰੰਥ ਨੇ ਉਹਨਾਂ ਵਿੱਚ, ਇੱਥੇ ਮੈਂ ਕੱਲ੍ਹ ਹੀ ਪੜ੍ਹ ਰਿਹਾ ਸੀਗਾ ਕਿ ਮਤਲਬ ਬੰਦੇ ਬਹਾਦਰ 'ਤੇ ਇੱਕ ਮਹਾਂਕਾਵਿ ਲਿਖਿਆ ਹੋਇਆ ਸੰਸਕ੍ਰਿਤ 'ਚ, ਅਤੇ ਉਹਦੇ 'ਚ ਉਚੇਸ਼ ਨਾਲ ਲਿਖਿਆ ਹੋਇਆ ਕਿ ਰਾਜਪੂਤ ਜਿਹੜੇ ਨੇ ਉਹ ਆਪਣੇ ਮਤਲਬ ਇਹਨਾਂ ਮੁਗਲਾਂ ਦੇ ਅੱਗੇ ਗੋਡੇ ਟੇਕ ਗਏ ਸਨ ਜਦੋਂ ਬੰਦੇ ਬਹਾਦਰ ਨੇ ਇਹ ਤਲਵਾਰ ਨੂੰ ਫੜਿਆ, ਜਦੋਂ ਗੁਰੂ ਗੋਬਿੰਦ ਸਿੰਘ ਨੇ ਇਸ ਪਾਸੇ ਨੂੰ ਲੋਕਾਂ ਦਾ ਮਤਲਬ ਉਤਸ਼ਾਹਿਤ ਕੀਤਾ। ਇਹ ਸੰਸਕ੍ਰਿਤ ਗ੍ਰੰਥ ਕਹਿ ਰਿਹਾ, ਮਹਾਂਕਾਵਿ 'ਚ ਕਹਿ ਰਿਹਾ। ਹੁਣ ਮਤਲਬ ਮੈਂ ਕਹਿੰਦਾ ਵੀ ਇਸ ਹਿਸਾਬ ਨਾਲ ਸਾਡੀ ਜਿਹੜੀ ਸਮੱਸਿਆ ਹੈ, ਜਿਹੜਾ ਪੋਲੀਟੀਸ਼ੀਅਨ ਉੱਥੇ ਮਤਲਬ ਬਾਦਲ ਸਾਹਿਬ ਨੇ ਪਾੜ ਦਿੱਤਾ ਇਹਨੂੰ ਜਾਂ ਸਾੜ ਦਿੱਤਾ, ਅਤੇ ਉਹਨਾਂ ਦੀ ਤਸੱਲੀ ਹੋ ਗਈ ਵਿਧਾਨ ਸਾੜਿਆ ਗਿਆ, ਕੋਈ ਨਹੀਂ ਸਾੜਿਆ ਗਿਆ, ਇਹ ਇੱਕ ਮੁਕਦਮੇ ਨੂੰ ਥਾਂ ਕਰ ਲਈ, ਮਤਲਬ ਹੋ ਗਈ ਜਾਂਦੀ। ਮੈਂ ਇਹ ਕਹਿੰਦਾ ਕਿ ਮਤਲਬ ਮੇਰਾ ਅੱਜ ਕੱਲ੍ਹ ਮੈਂ ਇਸ ਗੱਲ 'ਤੇ ਆਇਆ ਹੋਇਆ ਵੀ ਸਿੱਖ ਧਰਮ ਦੇ ਜੇ ਵਿਰੋਧੀਆਂ ਵੱਲੋਂ ਕਦੇ ਕੋਈ ਨੁਕਸਾਨ ਇਹਨਾਂ ਕਰ ਨਹੀਂ ਸਕੇ, ਜ਼ੋਰ ਲਾ ਕੇ ਵੀ 25 ਤਾਰਾ ਵੀ ਸਾਡਾ ਕੋਈ ਨੁਕਸਾਨ ਨਹੀਂ ਕਰ ਸਕੀ। ਮੈਨੂੰ ਆਇਡੈਂਟੀ ਨੂੰ ਖੋਰਾ ਲਾਉਂਦੀ 25 ਤਾਰਾ ਬਿਲਕੁਲ ਨਹੀਂ ਲੱਗਦੀ। 25 ਤਾਰਾ ਦਾ ਸਾਨੂੰ ਪਤਾ ਉਦੋਂ ਲੱਗਦਾ ਹੈ ਜਦੋਂ ਮਤਲਬ ਅਸੀਂ ਸਿਆਸਤ ਜਿਹੜੀ ਹੈ ਖਾਸ ਤੌਰ 'ਤੇ ਖਾਲਿਸਤਾਨੀ ਸਿਆਸਤ ਨੂੰ ਜ਼ਿਆਦਾ ਉਭਾਰਿਆ, ਹਾਲਾਂਕਿ ਤਰਲੋਚਨ ਸਿੰਘ ਉਹਨਾਂ ਨੇ ਇਹਦਾ ਮੂਵ ਕੀਤਾ ਅਤੇ ਉੱਥੇ ਕੀਤਾ ਕਿ ਕਾਮਿਆਂ ਫੁੱਲ ਸਟੈਪਾਂ ਨਾਲ ਠੀਕ ਹੋ ਜਾਣਾ। ਕੱਲ੍ਹ ਹੀ ਇੱਕ ਮਤਲਬ ਮੇਰੇ ਮਤਲਬ ਡਾਕ 'ਚ ਗੱਲ ਪਈ ਹੋਈ ਸੀ ਬਾਹਰਲਾ ਉਹ ਬੰਦਾ, ਮੈਂ ਨਾਂ ਨਹੀਂ ਲੈਂਦਾ, ਉਹ ਜਾਣ ਬੁੱਝ ਕੇ ਹੀ ਵੀ ਇੱਕ ਹੋਰ ਕੰਟਰੋਵਰਸੀ ਛੜੀ ਹੋ ਜਾਏਗੀ। ਉਹ ਇਹ ਕਹਿ ਰਿਹਾ ਸੀ ਕਿ 25 ਤਾਰਾਂ ਨੂੰ ਕਾਮਿਆਂ ਨਾਲ ਜੇ ਠੀਕ ਵੀ ਕਰ ਲਓਗੇ ਤਾਂ ਫਿਰ ਤੁਹਾਡਾ ਵੀ ਕੁਛ ਨਹੀਂ ਬਣਨਾ, ਫਿਰ ਵੀ ਤੁਸੀਂ ਹਿੰਦੁਸਤਾਨ ਦੇ ਗੁਲਾਮ ਰਹਿਣਾ, ਫਿਰ ਵੀ ਤੁਸੀਂ ਹਿੰਦੂਆਂ ਦੇ ਗੁਲਾਮ ਰਹਿਣਾ। ਹੁਣ ਇਹ ਜਿਹੜੀ ਗੱਲ ਹੈ ਮੈਨੂੰ ਇੱਕ ਨਹੀਂ ਸਮਝ ਆਉਂਦੀ ਕਿ ਅਸੀਂ ਇਹ ਵੱਡਾ ਭਾਈਚਾਰਾ ਬਣ ਗਏ, ਅਸੀਂ ਇਸ ਵੇਲੇ ਗਲੋਬਲ ਭਾਈਚਾਰਾ। ਸਿੱਖੀ ਦੀ ਸ਼ਾਨ ਇਹ ਹੈ ਕਿ ਗਲੋਬਲ ਭਾਈਚਾਰੇ 'ਚ ਉਹਨਾਂ ਨੇ ਆਪਣਾ ਥਾਂ ਬਣਾਇਆ ਹੋਇਆ, ਜਿਸ ਵੀ ਦੇਸ਼ ਵਿੱਚ ਹਨ ਉੱਥੇ ਬਹੁਤ ਕੁਛ ਹੈ ਸਾਡੀ, ਮਤਲਬ ਅਸੀਂ ਸ਼ਾਨ ਗੁਰੂਆਂ ਦੀ ਕਿ ਉਹਦੀ ਅਤੇ ਉਹਦਾ ਕਾਰਨ ਅਲੱਗ ਹੈ, ਮਾਨਤਾ ਮਿਲੀ ਹੋਈ ਆ। ਕੋਈ ਬੰਦਾ ਨਾ ਇੱਥੇ ਹਿੰਦੁਸਤਾਨ ਦੇਵੇ 25 ਤਾਰਾਂ ਨੂੰ ਕੋਈ ਜਾਣਦਾ ਹੀ ਨਹੀਂ, 25 ਤਾਰਾਂ ਤਾਂ ਉਹ ਜਾਣਦੇ ਨੇ। ਮੈਰਿਜ ਰਜਿਸਟ੍ਰੇਸ਼ਨ ਜਾਂ ਹੋਰ ਮਾਮਲਿਆਂ 'ਚ ਮੈਰਿਜ ਰਜਿਸਟ੍ਰੇਸ਼ਨ ਵੀ ਉਦੋਂ ਪਤਾ ਲੱਗੀ ਸਾਨੂੰ ਜਦੋਂ ਅਸੀਂ ਬਾਹਰ ਜਾਣ ਲੱਗੇ ਹਾਂ, ਜਦੋਂ ਪਾਸਪੋਰਟ ਬਣਾਉਣਾ ਸੀ ਪਾਸਪੋਰਟ ਤੋਂ ਪਤਾ ਲੱਗੀ ਹੈ। ਤੁਸੀਂ ਦੇਖੋਗੇ ਆਨੰਦ ਮੈਰਿਜ ਐਕਟ ਕਹਿੰਦੇ ਲਾਗੂ ਕਰ ਦਿਓ, ਮੈਂ ਕਹਿੰਦਾ ਆਨੰਦ ਮੈਰਿਜ ਐਕਟ ਤੋਂ ਤੁਸੀਂ ਬਿਨਾਂ ਹੋਈ ਹੋਈ ਇੱਕ ਮੈਰਿਜ ਤਾਂ ਦਿਖਾ ਦਿਓ ਸਿੱਖਾਂ ਦੀ, ਸਿੱਖਾਂ ਦੀ ਕੋਈ ਟਵਾਣਾ ਸਾਹਿਬ ਤੁਸੀਂ ਬੈਠੇ ਹੋ, ਤੁਹਾਡੀ ਮੈਰਿਜ ਹੋਈ ਆਨੰਦ ਮੈਰਿਜ ਮੁਤਾਬਕ ਹੈ, ਇਹ ਆਕੜੀ ਦੀ ਜਿਹੜੀ ਹੈ ਆਨੰਦ ਮੈਰਿਜ ਮੇਰੀ ਆਨੰਦ ਮੈਰਿਜ ਮੁਤਾਬਕ ਹੈ, ਅਤੇ ਮੈਨੂੰ ਸਾਨੂੰ ਉੱਥੇ ਵਿਧਾਨ ਦੇ ਮਤਲਬ ਪਾਸ ਕਰਵਾਉਣ ਲਈ ਕਿਹੜੀ ਲੋੜ ਹੈ। ਅਸੀਂ ਤਾਂ ਉਹ ਕੌਮ ਹਾਂ ਜਿਹੜੀ ਕਿਸੇ ਵੇਲੇ ਵੀ ਸਾਨੂੰ ਜਿਹੜੀ ਲੋੜ ਹੈ ਅਸੀਂ ਤਾਂ ਅਕਾਲ ਤਖ਼ਤ ਤੋਂ ਹੁਕਮਨਾਮਾ ਕਰਾਂਗੇ, ਜੋ ਮਰਜ਼ੀ ਕਰ ਲਾਂਗੇ। ਅਸੀਂ ਆਪਣੀ ਸੁਤੰਤਰਤਾ ਜਦੋਂ ਮਤਲਬ ਵਿਧਾਨ ਦੀਆਂ ਮਤਲਬ ਵਿਚਨਾ 'ਚ ਬਣਾਉਂਦੇ, ਹੁਣ ਮਤਲਬ ਸ਼੍ਰੋਮਣੀ ਕਮੇਟੀ ਸਾਰੀ ਵਿਧਾਨ ਮੁਤਾਬਕ ਹੈ, ਸਾਰੀਆਂ ਪ੍ਰੋਬਲਮ ਜਿਹੜੀਆਂ ਵਿਧਾਨ ਮੁਤਾਬਕ ਖੜੀਆਂ ਹੋ ਜਾਣਗੀਆਂ। ਸ਼੍ਰੋਮਣੀ ਕਮੇਟੀ ਅਕਾਲ ਤਖ਼ਤ ਮੁਤਾਬਕ ਚੱਲੇਗੀ ਕਿ ਵਿਧਾਨ ਮੁਤਾਬਕ ਚੱਲੇਗੀ, ਇਹ ਪ੍ਰੋਬਲਮ ਜਿਹੜੀ ਇਹ ਅਕਾਲੀ ਦਲ ਨੂੰ ਵੀ ਆ ਰਹੀ ਹੈ ਕਿ ਉਹਨਾਂ ਨੇ ਮਤਲਬ ਅਕਾਲ ਤਖ਼ਤ ਮੁਤਾਬਕ ਚੱਲਣਾ ਹੈ ਕਿ ਚੱਲਣਾ, ਲੋਕ ਮਤਲਬ ਕੋਰਟ 'ਚ ਗਏ ਹੋਏ ਨੇ। ਹੁਣ ਇਹ ਹੈ ਵੀ ਇਸ ਵੇਲੇ ਜਿਹੜੀ ਗੱਲ ਹੈ ਨਾ, ਸਿਆਸਤ ਨੇ ਇਹਨੂੰ ਆਪਣੇ ਸਿਆਸੀ ਰੋਟੀਆਂ ਸੇਕਣ ਵਾਸਤੇ ਵਰਤਣਾ ਸ਼ੁਰੂ ਕਰਤਾ ਹੈ। ਸਿੱਖਾਂ ਨੂੰ ਕਿਤੇ ਬਹਿ ਕੇ ਸੋਚਣਾ ਚਾਹੀਦਾ ਹੈ ਵੀ ਅਸੀਂ ਇਹਦੇ ਵਿੱਚ ਰਹਿੰਦਿਆਂ ਹੋਇਆਂ ਆਪਣੇ ਆਪ ਨੂੰ ਬਚਾਉਣਾ ਕਿਵੇਂ ਹੈ ਅਤੇ ਮਤਲਬ ਬਿਨਾਂ ਲੋੜ ਤੋਂ ਲੜਾਈ ਦੇ ਵਿੱਚ ਤੋਂ ਬਚਣਾ ਕਿਵੇਂ ਹੈ। ਜੀ ਜੀ ਡਾਕਟਰ ਸਾਹਿਬ, ਅਤੇ ਧਾਰਮਿਕ ਅਤੇ ਸਾਹਿਤਕ ਪੱਖ ਡਾਕਟਰ ਸਾਹਿਬ ਹੋਰਾਂ ਨੇ ਦੱਸਿਆ, ਅਤੇ ਸਿਆਸੀ ਪੱਖ 'ਤੇ ਅਗਰ ਗੱਲਬਾਤ ਕਰੀਏ ਤਾਂ ਆਕੜੀ ਸਾਹਿਬ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਸਿੱਖਾਂ ਦੀ ਨੁਮਾਇੰਦਾ ਜਮਾਤ 1947 ਤੋਂ ਪਹਿਲਾਂ ਤੋਂ ਰਹੀ ਆ, ਹਮੇਸ਼ਾ ਇਸ ਦਾ ਵਿਰੋਧ ਹੁੰਦਾ ਹੈ ਜਦੋਂ ਦਾ ਇਹ ਸੰਵਿਧਾਨ ਬਣਿਆ, ਗਣਤੰਤਰ ਜਦੋਂ ਦਾ ਅਸੀਂ ਹੋਇਆ,
ਸਿੱਖ ਵੱਖਰੀ ਆਈਡੈਂਟੀ ਦਾ ਮੁੱਦਾ, ਤੁਸੀਂ ਇਸ ਧਾਰਾ ਨੂੰ ਕਿਵੇਂ ਸਮਝਦੇ ਹੋ? ਟਵਾਣਾ ਸਾਹਿਬ, ਪਹਿਲਾਂ ਤਾਂ ਮੈਂ ਬੜੇ ਸਤਿਕਾਰ ਨਾਲ ਬੇਨਤੀ ਕਰੂੰਗਾ ਜੀ ਜੀ, ਬੜੇ ਬੁੱਧੀਜੀਵੀ ਸਾਡੇ ਕੋਲ ਬੈਠੇ ਨੇ ਡਾਕਟਰ ਸਾਹਿਬ, ਇਹਨਾਂ ਨੇ ਸਿੱਖਾਂ ਦੀ ਵੱਖਰੀ ਪਛਾਣ ਦੀ ਗੱਲ ਕੀਤੀ ਹੈ, ਬੜੇ ਸਿਧਾਂਤਕ ਤੌਰ 'ਤੇ ਗੱਲਾਂ ਵੀ ਕਹੀਆਂ ਜੀ, ਪਰ ਮੈਂ ਇੱਕ ਗੱਲ ਕਰਨੀ ਚਾਹੁੰਦਾ। ਸਿੱਖ ਜਦੋਂ ਪੈਦਾ ਹੋਇਆ, ਪੈਦਾ ਕਿਹਨਾਂ ਪ੍ਰਸਥਿਤੀਆਂ 'ਚ ਹੋਇਆ? 1699 'ਚ ਜੀ, ਉਦੋਂ ਹਾਲਾਤ ਕੀ ਸੀ? 1469 ਤੋਂ ਲੈ ਆਉਣਾ, 1469 ਤੋਂ ਗੁਰੂ ਨਾਨਕ ਦੇਵ ਜੀ ਦੀ ਉਤਪਤੀ ਹੋ ਗਈ, ਲੇਕਿਨ ਖਾਲਸਾ ਬਗਾਵਤ ਤਾਂ ਉਦੋਂ ਸੀ, ਖਾਲਸਾ ਕੌਮ, ਖਾਲਸਾ ਸਿੱਖ, ਸਿੱਖ ਦੀ ਉਤਪਤੀ 1699 ਨੂੰ ਹੋਈ ਹੈ ਸਿੱਖ ਦੀ। ਉਦਾਂ ਚੱਲਦੇ ਸੀ ਗੁਰੂ ਨਾਨਕ ਦੇਵ ਜੀ ਦੇ ਫਿਲਾਸਫੀ। ਦੇਖੋ ਅੱਗੇ, ਸੋਰੀ ਸੋਰੀ ਵੀ ਇਹ ਸਿੱਖ ਦੀ ਉਤਪਤੀ ਜੇ 1699 'ਚ ਮੰਨੋਗੇ, ਬਹੁਤ ਸਾਰੀਆਂ ਪ੍ਰੋਬਲਮ ਖੜੀਆਂ ਹੋ ਜਾਣਗੀਆਂ 1499 ਤੋਂ। 1469 1469 ਜਾਂ 1499, ਸਾਡਾ ਆਗਾਜ਼ ਨਵੇਈ ਨਦੀ ਪ੍ਰਵੇਸ਼ ਤੋਂ ਹੈ, ਔਰ ਉਹ 1499 ਵਿੱਚ ਸੀ। ਫਿਰ ਅਸੀਂ ਜਿਹੜਾ ਤੁਸੀਂ 1699 ਵਾਲੀ ਗੱਲ ਕਰਦੇ ਹੋ, ਉਦੋਂ ਖਾਲਸਾ ਸਾਜਣਾ ਜਦੋਂ ਦਿਵਸ ਹੋਇਆ ਜੀ, ਜਦੋਂ ਖਾਲਸਾ ਦਾ ਜਨਮ ਹੋਇਆ 1699, ਮੈਂ ਉਹਦੀ ਗੱਲ ਕਰ ਰਿਹਾ। ਜਦੋਂ ਖਾਲਸਾ ਦਾ ਜਨਮ ਹੋਇਆ ਉਦੋਂ ਗੁਲਾਮ ਭਾਰਤ ਸੀ, ਅਤੇ ਸਾਡੇ ਗੁਰੂ ਸਾਹਿਬਾਨਾਂ ਨੇ ਜੋ ਕ੍ਰਾਂਤੀਕਾਰੀ ਕਦਮ ਪੁੱਟੇ, ਇੱਕ ਐਸੀ ਕੌਮ ਦੀ ਉਤਪਤੀ ਕੀਤੀ ਜਿਹੜੀ ਕੌਮ ਅੱਜ ਦੁਨੀਆ ਦੇ ਨਕਸ਼ੇ 'ਤੇ ਆਪਣਾ ਵੱਖਰਾ ਸਥਾਨ ਬਣਾਈ ਬੈਠੀ ਹੈ। ਲੇਕਿਨ ਅਫਸੋਸ ਇੱਕ ਇਸ ਗੱਲ ਦਾ ਹੈ, ਆਪਾਂ 47 ਤੋਂ ਨਾ ਕਰੀਏ, ਇਹਨੂੰ ਪਿਛੋਕੜ ਵੱਲ ਜਾ ਕੇ ਦੇਖੀਏ ਕਿ ਸਿੱਖ ਤਾਂ ਸ਼ੁਰੂ ਤੋਂ ਲੜ ਰਹੇ ਹੈ। ਸਿੱਖ ਹਮੇਸ਼ਾ ਦੂਜੇ ਧਰਮਾਂ ਦੀ ਰੱਖਿਆ ਲਈ ਲੜ ਰਹੇ ਹੈ, ਦੂਜੀਆਂ ਕੌਮਾਂ ਨੂੰ ਬਚਾਉਣ ਲਈ, ਦੂਜੇ ਧਰਮਾਂ ਨੂੰ ਬਚਾਉਣ ਲਈ ਲੜ ਰਹੀ ਹੈ ਸਿੱਖ ਕੌਮ। ਸਾਡੇ ਗੁਰੂ ਸਾਹਿਬਾਨ ਲੜ ਕੇ ਗਏ ਹੈ, ਸ਼ਹੀਦੀਆਂ ਹੋਈਆਂ, ਸ਼ਹਾਦਤਾਂ ਹੋਈਆਂ, ਵੱਡੀਆਂ ਸ਼ਹਾਦਤਾਂ ਹੋਈਆਂ। ਲੇਕਿਨ ਜਿੱਥੋਂ ਤੱਕ ਆਜ਼ਾਦ ਭਾਰਤ ਦੀ ਗੱਲ ਕਰਦੇ ਹੋ, 1947 ਦੀ ਗੱਲ ਕਰਦੇ ਹੋ, ਧਾਰਾ 25 ਦੇ ਵਿੱਚ ਜੇ ਸਿੱਖ ਕਹਿੰਦੇ ਹੈ, ਜਾਂ ਇਹ ਕਹਿ ਲਓ ਜਿਵੇਂ ਤੁਸੀਂ ਆਖਿਆ ਸ਼੍ਰੋਮਣੀ ਅਕਾਲੀ ਦਲ ਦੇ ਮਾਣਯੋਗ ਪ੍ਰਧਾਨ ਸਾਹਿਬ ਉਦੋਂ ਪ੍ਰਕਾਸ਼ ਸਿੰਘ ਬਾਦਲ ਸੀ, ਉਹਨਾਂ ਨੇ ਕਿਹਾ ਕਿ ਸਿੱਖ ਇੱਕ ਵੱਖਰੀ ਕੌਮ ਹੈ, ਵੱਖਰੀ ਕੌਮ ਦੀ ਆਈਡੈਂਟੀ ਇਹਦੀ ਸਥਾਪਿਤ ਹੋਣੀ ਚਾਹੀਦੀ ਹੈ। ਸੰਵਿਧਾਨ ਨੂੰ ਉਹਨਾਂ ਨੇ ਫੂਕਿਆ ਵੀ, ਟੋਹੜਾ ਸਾਹਿਬ ਅਤੇ ਬਾਦਲ ਸਾਹਿਬ ਉਹਨਾਂ ਨੇ 82 ਦੇ ਵਿੱਚ, ਅਤੇ ਇਹ ਕੋਈ ਉਹਨਾਂ ਦਾ ਮਤਲਬ ਇਹ ਨਹੀਂ ਕਿ ਉਹ ਸਾਨ ਕਰਨ ਵਾਲੀ ਗੱਲ ਹੈ, ਉਹਨਾਂ ਦੇ ਮਨ ਦੇ ਵਿੱਚ ਸੀ ਕਿ ਸਿੱਖ ਇੱਕ ਵੱਖਰੀ ਕੌਮ ਹੈ, ਉਹਦੀ ਸਥਾਪਤੀ ਬਣੀ ਰਹਿਣੀ ਚਾਹੀਦੀ ਹੈ। ਅਕਾਲੀ ਦਲ ਸਿਆਸਤ ਤੋਂ ਬਾਹਰ ਹੁੰਦਾ, ਹੁਣ ਵੀ ਜਦੋਂ ਅਕਾਲੀ ਦਲ ਸਿਆਸਤ 'ਚ ਨਹੀਂ ਹੈ, ਹੁਣ ਵੀ ਮਨਜੀਤ ਸਿੰਘ ਜੀ ਕੇ ਹੋਰਾਂ ਨੇ ਮੁੱਦਾ ਚੁੱਕਿਆ ਕਿ ਸਾਡਾ ਬੀਜੇਪੀ ਨਾਲ ਅਲਾਇੰਸ ਰਹੇ ਨਾ ਰਹੇ, ਅਸੀਂ ਤਾਂ ਪਹਿਰੇਦਾਰੀ ਦੇਣੀ ਹੈ ਵੱਖਰੀ ਕੌਮ 'ਤੇ। ਮਤਲਬ ਉਦੋਂ ਹੀ ਕਿਉਂ ਆਈ ਕਿ ਗੁਜਰਾਲ ਵਕਤ ਵੀ ਤੁਹਾਡੀ ਸਿਆਸਤ ਰਹੀ, 1982 'ਚ ਵੀ ਸਰਕਾਰ ਨਹੀਂ ਸੀ, ਮਾਫ ਕਰਨਾ, ਨਹੀਂ ਉਦੋਂ ਨਹੀਂ ਸੀ, ਜਦੋਂ ਤੁਸੀਂ ਸਿਆਸਤ ਨਹੀਂ ਤੁਸੀਂ ਤੁਸੀਂ ਸਿਆਸਤ ਨਾਲ ਨਾ ਇੰਟਾਈਟਲ ਕਰੋ ਇਹਨੂੰ, ਨਹੀਂ ਜਦੋਂ ਤੁਸੀਂ ਬਾਹਰ ਹੁੰਦੇ ਹੋ ਉਦੋਂ ਚੱਕਦੇ ਹੋ, ਤੁਸੀਂ ਦੱਸੋ ਇਹ ਆਖਰੀ ਸਾਲ ਮਸਲਾ ਹੀ ਸਿਆਸੀ ਹੈ, ਤੁਸੀਂ ਦੱਸੋ 1982 ਤਾਂ ਸਰਕਾਰ ਨਹੀਂ ਸੀ ਅਕਾਲੀ ਦਲ, ਮੈਂ ਉਹੀ ਕਹਿਣਾ ਵੀ ਜਦੋਂ ਸਿਆਸਤ 'ਚੋਂ ਬਾਹਰ ਹੁੰਦੇ ਹੋ ਉਦੋਂ ਹੀ ਚੱਕਦੇ ਹੋ, ਜਦੋਂ ਸਿਆਸਤ 'ਚ ਹੁੰਦੇ ਹੋ ਜਦੋਂ ਭੁੱਲ ਜਾ, ਜਦੋਂ ਕਿਉਂ ਭੁੱਲੇ ਜੀ, ਕਿਉਂ ਭੁੱਲੇ ਜੀ, ਆਨੰਦ ਮੈਰਿਜ ਐਕਟ ਜਿਹੜਾ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਹੈ ਕਿ ਅਸੀਂ ਸਾਰੇ ਸਿੱਖ ਗੁਰੂ ਗ੍ਰੰਥ ਸਾਹਿਬ ਦੇ ਤਾਬੇ ਬਹਿ ਕੇ ਚਾਰ ਲਾਵਾਂ ਲੈ ਕੇ ਆਨੰਦ ਮੈਰਿਜ ਐਕਟ, ਹੁਣ ਚਲੋ ਆਪਾਂ ਸ਼ਾਦੀ ਕਰਵਾਉਣੀ, ਆਨੰਦ ਕਾਰਜ ਦਾ ਮਤਲਬ ਆਨੰਦ ਮੈਰਿਜ ਐਕਟ ਹੈ, ਆਨੰਦ ਕਾਰਜ ਦਾ ਮਤਲਬ, ਲੇਕਿਨ ਉਹ ਹੁੰਦਾ ਅਸੀਂ ਰਹਿਤ ਮਰਿਆਦਾ ਗੁਰੂ ਸਿੱਖ ਜਿਹੜਾ ਉਹ ਕਰਵਾਉਂਦਾ, ਲੇਕਿਨ ਜਦੋਂ ਜਿਵੇਂ ਇਹਨਾਂ ਨੇ ਕਿਹਾ ਕਿ ਬਾਹਰ ਜਾਣਾ ਹੁੰਦਾ ਕਿਸੇ ਸੱਜਣ ਨੇ, ਉਦੋਂ ਉਹਨੂੰ ਲੋੜ ਕਾਨੂੰਨੀ ਨਜ਼ਰੀਏ ਅਨੁਸਾਰ ਲੋੜ ਪੈਂਦੀ, ਉਦੋਂ ਪਤਾ ਲੱਗ ਗਿਆ ਉਹਨਾਂ ਨੂੰ, ਉਦੋਂ ਅੜਚਣ ਸੀ, ਅੜਚਣ ਸੀ, ਲੇਕਿਨ ਭਾਰਤ ਦੇ ਵਿੱਚ ਬੜਾ ਲੰਮਾ ਸਮਾਂ ਕਾਂਗਰਸ ਰਾਜ ਕਰਦੀ ਰਹੀ, ਉਹਨਾਂ ਨੇ ਤਾਂ ਆਨੰਦ ਮੈਰਿਜ ਐਕਟ ਪਾਸ ਨਹੀਂ ਕੀਤਾ, ਜੇ ਅਕਾਲੀ ਦਲ ਨੇ ਜਾਂ ਸਿੱਖ ਚਿੰਤਕਾਂ ਨੇ ਰੌਲਾ ਪਾਇਆ ਇਸ ਗੱਲ 'ਤੇ, ਉਹ ਪਾਸ ਹੋ ਗਿਆ, ਉੱਥੇ ਉਹਦਾ ਧੰਨਵਾਦ ਵੀ ਕਰਨਾ ਚਾਹੀਦਾ ਜੀ। ਡਾਕਟਰ ਸਾਹਿਬ, ਜਿਸ ਤਰ੍ਹਾਂ ਸਰ ਨਰਦੇਵ ਸਿੰਘ ਜੀ ਹੋਰਾਂ ਨੇ ਆਖਿਆ ਕਿ ਅਕਾਲੀ ਦਲ ਸ਼ੁਰੂ ਤੋਂ ਹੀ ਇਸ ਦੀ ਕਿਸੇ ਨਾ ਕਿਸੇ ਰੂਪ 'ਚ ਮੁਖਾਲਫਤ ਕਰ ਰਿਹਾ ਅਤੇ ਮੰਗ 'ਤੇ ਅੜਿਆ ਕਿ ਇਸ ਦੀ ਸਿੱਖ ਵੱਖਰੀ ਆਈਡੈਂਟੀ 25 ਦੇ ਮੁਤਾਬਕ ਵੀ ਮਿਲਣੀ ਚਾਹੀਦੀ ਹੈ ਸੰਵਿਧਾਨਕ ਰੁਤਬੇ ਦੇ ਮੁਤਲਕ, ਉਸ ਦੌਰਾਨ ਜਿਹੜੇ ਹੁਣ ਹਾਲਾਤ ਬਣ ਰਹੇ ਨੇ, ਜਿਸ ਤਰ੍ਹਾਂ 2014 ਦੇ ਵਿੱਚ ਵੀ ਮੇਰੇ ਖਿਲਾਫ ਟਕਸਾਲ ਮੁਖੀ ਜਾਂ ਮਨਜੀਤ ਸਿੰਘ ਜੀ ਕੇ ਇਹ ਸਾਰੇ ਗ੍ਰਹਿ ਮੰਤਰੀ ਰਾਜਨਾਥ ਸਿੰਘ ਨੂੰ ਮਿਲੇ ਸੀ, ਅਤੇ ਉਦੋਂ ਰਾਜਨਾਥ ਸਿੰਘ ਨੇ ਵਰਵਲੀ ਭਰੋਸਾ ਦਿੱਤਾ ਸੀ ਕਿ ਇਸ ਦੀ ਅਮੈਂਡਮੈਂਟ ਵਾਸਤੇ ਜਿਹੜੀ ਇੱਕ ਕਮੇਟੀ ਬਣਾ ਰਹੇ ਹਾਂ। ਹੁਣ ਜਿਸ ਤਰ੍ਹਾਂ ਬੀਜੇਪੀ ਦਾ ਗ੍ਰਾਫ ਹੈ ਜਾਂ ਘੱਟ, ਅੱਜ ਜਿਸ ਤਰ੍ਹਾਂ 26 ਜਨਵਰੀ ਗਣਤੰਤਰ ਦਿਵਸ ਦੇ ਮੌਕੇ 'ਤੇ ਜਿਹੜੀਆਂ ਝਾਕੀਆਂ ਨਿਕਲੀਆਂ, ਉਹਨਾਂ ਦੇ ਵਿੱਚ ਜਿਹੜੀ ਸਿੱਖ ਸੰਗਤ ਦਾ ਜਿਹੜਾ ਇੱਕ ਵੱਡਾ ਸਿਧਾਂਤ ਹੈ ਗੁਰੂ ਸਾਹਿਬ ਦਾ ਲੰਗਰ ਦਾ, ਸੰਗਤ ਅਤੇ ਪੰਗਤ, ਉਹ ਝਾਕੀ ਦਿਖਾਈ ਗਈ। ਉਧਰ ਨਾਲ ਬੁੱਧਿਜ਼ਮ ਦਾ ਜਿਹੜਾ ਸਾਂਚੀ ਦੇ ਸਤੂਪ ਸੀ, ਜਿਸ ਤਰ੍ਹਾਂ ਪਿਛਲੇ ਸਮੇਂ ਗਊ ਹੱਤਿਆ ਨੂੰ ਲੈ ਕੇ ਜਾਂ ਹੋਰ ਮਾਮਲਿਆਂ ਨੂੰ ਲੈ ਕੇ ਬੀਜੇਪੀ ਦੇ ਉੱਤੇ ਇਹ ਦੋਸ਼ ਜਨਤਕ ਹੋ ਗਏ ਕਿ ਇਹਦਾ ਹਿੰਦੂਤਵ ਹੀ ਫੈਲਾ ਰਹੀ ਹੈ, ਇੱਕ ਹਿੰਦੂ ਅੱਤਵਾਦ ਲਿਆ ਰਹੀ ਹੈ, ਉਸ ਦਾ ਨੁਕਸਾਨ ਵੀ ਬੀਜੇਪੀ ਨੂੰ ਹੋ ਰਿਹਾ, ਉਹਦਾ ਵੋਟ ਬੈਂਕ ਟੁੱਟ ਰਿਹਾ, ਸ਼ਿਵ ਸੈਨਿਕ ਹੈ ਜਿਹੜੇ ਅੱਡ ਹੋ ਗਏ ਨੇ, ਕਿਤੇ ਨਾ ਕਿਤੇ ਜਿਹੜੀਆਂ ਮਨਿਓਰਟੀਜ਼ ਨੇ ਉਹਨਾਂ ਨੂੰ ਖੁਸ਼ ਕਰਨ ਦੀ ਕਵਾਇਦ ਇਹ ਝਾਕੀਆਂ ਤੋਂ ਵੀ ਦਿਸ ਰਹੀ ਹੈ।
ਜਿਸ ਤਰ੍ਹਾਂ ਸਿੱਖਾਂ ਦੀ ਝਾਕੀ ਪੇਸ਼ ਕੀਤੀ ਗਈ ਦਿੱਲੀ ਦੇ ਵਿੱਚ ਜਾਂ ਬੋਧੀਆਂ ਦੇ ਸਾਂਚੀ ਸਤੂਪ ਪੇਸ਼ ਕੀਤੇ ਗਏ। ਇਸ ਦੌਰਾਨ ਕੀ ਲੱਗਦਾ ਕਿ 2019 ਤੱਕ ਖਾਸ ਕਰਕੇ ਸਿੱਖ ਭਾਈਚਾਰੇ ਦੀ ਇੱਕ ਵੱਡੀ ਮੰਗ ਜਿਹੜੀ ਦੇਰ ਤੋਂ ਲਟਕੀ ਹੈ, ਅਕਾਲੀ ਦਲ ਨੂੰ ਵੀ ਇਹਦਾ ਕ੍ਰੈਡਿਟ ਮਿਲੇਗਾ, ਕੁਦਰਤੀ ਮਿਲੇਗਾ ਕਿ ਇਹ ਮਨਵਾ ਗਏ ਨੇ? ਕੀ ਲੱਗਦਾ ਹੈ ਕਿ ਮੋਦੀ ਸਾਹਿਬ ਮੰਨ ਰਹੇ ਨੇ ਇਹਨੂੰ 2019 ਤੋਂ ਪਹਿਲਾਂ ਪਹਿਲਾਂ? ਇਹਨੂੰ ਟਵਾਣਾ ਸਾਹਿਬ ਮੈਂ ਤੁਹਾਡੀ ਆਡੀਅੰਸ ਨਾਲ ਇਹ ਸਾਂਝਾ ਕਰਨਾ ਚਾਹੁੰਦਾ ਕਿ ਜਦੋਂ ਆਕੜੀ ਸਾਹਿਬ ਗੱਲ ਕਹਿੰਦੇ ਨੇ, ਠੀਕ ਹੈ, ਸਿੱਖ ਕੌਮ ਬੇਸਿਕਲੀ ਨਾਬਰੀ ਦੀ ਕੌਮ ਹੈ, ਜਿੱਥੇ ਨਾਬਰੀ ਦੀ ਲੋੜ ਪੈਂਦੀ ਉਹ ਖੜਦੇ ਰਹਿੰਦੇ। ਬਿਲਕੁਲ, ਮਤਲਬ ਉਹਨੂੰ ਜਿਹੜਾ ਇਹ ਕਲਚਰ ਵਿੱਚੋਂ ਰਿਲੀਜਨ ਵਿੱਚ ਲਿਆ ਕੇ ਰੂਟਡ ਕੀਤਾ ਗੁਰੂ ਸਾਹਿਬਾਨ ਨੇ, ਉਹ ਗੱਲ ਹੈਗੀ ਆ। ਰਹੀ ਗੱਲ ਇਹ ਕਿ ਜਿਹੜੀ ਹੁਣ ਇਸ ਵੇਲੇ ਪੋਲੀਟਿਕਸ ਹੈ ਵੀ ਇਹ ਹੋ ਕਿਉਂ ਜਾਣਾ ਪੱਚੀ, ਇਸ ਕਰਕੇ ਨਹੀਂ ਹੋ ਜਾਣਾ ਕਿ ਹਿੰਦੂ ਵਿਧਾਨ ਨੂੰ ਕੋਈ ਬਹੁਤ ਤਕਲੀਫ ਹੋਣੀ ਹੈ ਜਾਂ ਹੋਰ ਕੁਝ, ਅੱਗੇ ਵੀ ਅਮੈਂਡਮੈਂਟ ਹੋਈਆਂ ਨੇ ਇਹ ਵੀ ਹੋ ਜਾਣੀ ਹੈ, ਇਹ ਹੋ ਜਾਣੀ ਹੈ, ਕਿਉਂਕਿ ਜਿਹੜੀ ਬੀਜੇਪੀ ਹੈ ਉਹਦੇ ਨਾਲ ਕਾਂਗਰਸ ਦੇ ਬੀਜੇਪੀ 'ਚ ਫਰਕ ਕੀ ਹੈ? ਕਾਂਗਰਸ ਧਰਮ ਨਿਰਪੇਖ ਪਾਰਟੀ ਹੈ ਅਤੇ ਇਹ ਧਰਮ ਯੁਕਤ ਪਾਰਟੀ ਹੈ। ਬਿਲਕੁਲ, ਇਹ ਮਨਿਆਰਿਟੀ ਨੂੰ ਨਾਲ ਨਹੀਂ ਰੱਖ ਰਹੇ, ਮਨਿਆਰਿਟੀ ਦਾ ਤਾਂ ਗੜ ਵੀ ਵੱਢ ਰਹੇ ਨੇ ਬਥੇਰੀ ਥਾਵਾਂ 'ਤੇ, ਪਰ ਇਹ ਸਿੱਖਾਂ ਨੂੰ ਨਾਲ ਰੱਖ ਰਹੇ ਨੇ, ਕਿਉਂਕਿ ਸਿੱਖ ਇੱਕ ਆਲਮੀ ਭਾਈਚਾਰਾ ਹੋ ਗਏ ਨੇ, ਇਹ ਆਲਮੀ ਮਤਲਬ ਘੱਟ ਗਿਣਤੀ ਹੈ, ਆਲਮੀ ਘੱਟ ਗਿਣਤੀ ਜਿਹੜੀ ਆ ਉਹ ਬਹੁਤ ਬੁਰੀ ਤਰ੍ਹਾਂ ਇਫੈਕਟ ਕਰਦੀ ਹੈ ਉਹਨਾਂ ਨੂੰ, ਉਹਨਾਂ ਨੂੰ ਇਹ ਪਤਾ ਹੈ ਇਸ ਗੱਲ ਦਾ ਕਿ ਜਿਹੜੀ ਗੱਲ ਸਿੱਖਾਂ ਨੇ ਟੇਕਅਪ ਕਰ ਲਈ ਉਹਨੂੰ ਇਹ ਇੰਟਰਨੈਸ਼ਨਲ ਲੈਵਲ 'ਤੇ ਪੁੱਟ ਕਰ ਦੇਣਗੇ। ਇਹ ਅਸੀਂ 84 ਵਿੱਚ ਇੰਨਾ ਨੁਕਸਾਨ ਕਰਵਾ ਕੇ ਸਾਬਤ ਕਰ ਦਿੱਤਾ ਕਿ ਸਾਡਾ ਨੁਕਸਾਨ ਕਰਨ ਵਾਲਾ ਬੰਦਾ ਜਿਹੜਾ ਉਹ ਬਚ ਕੇ ਨਹੀਂ ਨਿਕਲ ਸਕਦਾ, ਇਹ ਸਾਬਤ ਕਰਤਾ ਸੀ। ਹੁਣ ਇਹ ਜਿਹੜੀ ਫਾਈਟਿੰਗ ਸਪਿਰਿਟ ਹੈ ਕਮਿਊਨਿਟੀ ਦੀ, ਇਸ ਫਾਈਟਿੰਗ ਸਪਿਰਿਟ ਨੂੰ ਉਹਨੂੰ ਬੀਜੇਪੀ ਨੂੰ ਪਤਾ ਹੈ ਕਿ ਇਹਨੂੰ ਅਕੋਮੋਡੇਟ ਕੀਤਾ ਜਾਂਦਾ, ਵੈਸੇ ਵੀ ਅਕਾਲੀ ਉਹਨਾਂ ਦੇ ਨਾਲ ਨੇ, ਉਹ ਵੀ ਇੱਕ ਕਾਰਨ ਹੈ ਉਹਨਾਂ, ਮਤਲਬ ਉਹ ਆਪਣੇ 19 ਤੋਂ ਪਹਿਲਾਂ ਵੀ ਕਰਨੇ ਚਾਹੁੰਗੇ ਜੇ ਉਹਦੇ ਵਿੱਚ। ਪਰ ਮੈਂ ਇਹ ਗੱਲ ਜਿਹੜੀ ਹੈ ਰਿਕਾਰਡ 'ਤੇ ਲਿਆਉਣਾ ਚਾਹੁੰਦਾ ਕਿ ਜਦੋਂ ਸਰਦਾਰ ਤਰਲੋਚਨ ਸਿੰਘ ਨੇ ਐਜ਼ MP ਜਿਹੜੇ ਘੱਟ ਕਮਿਊਨੀਕੇਸ਼ਨ ਦੇ ਚੇਅਰਮੈਨ ਸਨ, ਉਹਨਾਂ ਨੇ ਜਦੋਂ ਇਹ ਪੁੱਟ ਕੀਤਾ ਸੀ ਮਸਲਾ, ਤਾਂ ਦੋਨਾਂ ਹੀ ਸਦਨਾਂ ਵਿੱਚ ਇੱਕ ਵੀ ਬੰਦੇ ਨੇ ਇਹਦਾ ਵਿਰੋਧ ਨਹੀਂ ਸੀ ਕੀਤਾ। ਅੱਛਾ ਜੀ, ਇੱਕ ਵੀ ਬੰਦੇ ਨੇ ਵਿਰੋਧ ਨਹੀਂ ਕੀਤਾ। ਹੁਣ ਜਦੋਂ ਫਿਰ ਕਾਰਨ ਇਹ ਹੈ ਕਿ ਇਹ ਕਿਉਂ ਨਹੀਂ ਹੋ ਰਹੀ, ਇਹ ਪਾਸ ਤਾਂ ਉਹ ਇਹ ਨਾ ਵੀ ਉਹ ਜਿੰਨਾ ਚਿਰ ਪਾਸ ਇਸ ਕਰਕੇ ਨਹੀਂ ਹੋ ਰਹੀ ਕਿ ਇਹਨੂੰ ਇਸ਼ੂ ਜਿਹੜਾ ਪੋਲੀਟੀਕਲ ਬਣਾ ਦਿੱਤਾ ਗਿਆ ਹੈ, ਵੱਖਰੀ ਕੌਮ ਹੈ, ਭਾਰਤ ਦਾ ਸੰਵਿਧਾਨ ਇਸ ਨੂੰ ਮੰਨੇ, ਹਾਲਾਂਕਿ ਜਿਸ ਤਰ੍ਹਾਂ ਤੁਸੀਂ ਆਖਿਆ ਕਿ 25 ਤਾਰਾ ਦੇ ਆਸਰੇ ਨਾਲ ਨਹੀਂ ਹੋ ਸਕਦਾ ਹੈ, 25 ਤਾਰਾ ਦੇ ਆਸਰੇ ਨਾਲ ਨਹੀਂ ਹੋ ਸਕਦਾ, ਆਲਰੇਡੀ ਸਿੱਖ ਵੱਖਰੀ ਕੌਮ ਹੈ। ਜਦੋਂ ਤੁਹਾਡਾ ਸਭ ਤੁਸੀਂ ਦੇਖੋ ਨਾ ਕਿ ਆਈਡੈਂਟੀ ਦਾ ਜੇ ਤਲਕ ਇਹਦੇ ਨਾਲ ਕਿੰਨਾ ਕੁ ਜੁੜਿਆ ਹੋਇਆ, ਆਈਡੈਂਟੀ ਦਾ ਕੋਈ ਤਲਕ ਨਹੀਂ ਜੁੜਿਆ ਹੋਇਆ, ਕਿਉਂਕਿ ਜਦੋਂ ਅਸੀਂ ਮਤਲਬ ਸਾਨੂੰ ਪਾਸਪੋਰਟ ਬਣਾਉਣ ਵੇਲੇ ਪਤਾ ਲੱਗਿਆ ਵੀ ਸਾਨੂੰ ਉੱਥੇ ਇੰਡੀਅਨ ਲਿਖਣਾ ਪਿਆ, ਅਸੀਂ ਸਿੱਖ, ਸਾਡੀ ਨੈਸ਼ਨੈਲਿਟੀ ਨਹੀਂ ਰਹੀ, ਸਾਡੀ ਇੰਡੀਅਨ ਨੈਸ਼ਨੈਲਿਟੀ ਹੋ ਗਈ। ਪਰ ਭਾਰਤ ਦੇਸ਼ ਜਿਹੜਾ ਹੈ, ਭਾਰਤੀ ਨੈਸ਼ਨੈਲਿਟੀ ਤਾਂ ਹੈ ਹੀ ਹੈ ਨਾ, ਇਹ ਹਿੰਦੂ ਮੈਰਿਜ ਐਕਟ ਦੇ, ਔਰ ਜਿਹੜਾ ਅਸੀਂ ਆਨੰਦ ਮੈਰਿਜ ਐਕਟ ਹੈ ਨਾ, ਉਹਦਾ ਵੀ ਨਾਮ ਆਨੰਦ ਮੈਰਿਜ ਐਕਟ ਲੈ ਕੇ ਹਿੰਦੂ ਮੈਰਿਜ ਐਕਟ ਦੀ ਵਾਲੀਆਂ ਸਾਰੀਆਂ ਕੁਆਲਿਟੀ ਜਿਹੜੀਆਂ ਲੈ ਰਹੇ ਹਾਂ ਉਹਦੇ ਉਹਦੇ ਲਾਹੇ ਜਿਹੜੇ ਵਿਧਾਨਕ ਤੌਰ 'ਤੇ ਲੈਣੇ ਨੇ ਅਸੀਂ, ਫਲਕਲੋ ਸਾਡੇ ਘੱਟ ਜਿਹੜੇ ਸਾਡੇ ਬੰਦੇ ਨੇ ਉਹਨਾਂ ਨੂੰ ਸ਼ਡਿਊਲਡ ਕਾਸਟ ਦਾ ਮਿਲਣਾ ਹੈ, ਦੂਜਾ ਮਿਲਣਾ ਹੈ, ਉਹਦੇ ਸਿੱਖ ਦੇ ਸਿਧਾਂਤ ਦੇ ਮੁਤਾਬਕ ਤਾਂ ਸਾਡੇ ਕੋਲ ਸ਼ਡਿਊਲਡ ਕਾਸਟ ਹੈ ਨਹੀਂ, ਅਸੀਂ ਜਾਤੀਆਂ 'ਚ ਬਿਲੀਵ ਨਹੀਂ ਕਰਦੇ, ਪਰ ਸਾਡੇ ਸਿੱਖ ਭਾਈਚਾਰੇ ਵਿੱਚੋਂ ਜਿਹੜੇ ਸ਼ਡਿਊਲਡ ਕਾਸਟ ਨੇ ਉਹਨਾਂ ਨੂੰ ਜਿਹੜੀਆਂ ਸੁਵਿਧਾਵਾਂ ਮਿਲ ਰਹੀਆਂ ਨੇ, ਉਹ ਸੁਵਿਧਾਵਾਂ ਜਿਹੜੀਆਂ ਨੇ ਵਿਧਾਨ ਦੇ ਉਸ ਹਿੰਦੂ ਵਿਧਾਨ ਦੇ ਅੰਤਰਗਤ ਮਿਲਦੀਆਂ ਨੇ। ਆਕੜੀ ਸਾਹਿਬ ਵੱਲ ਜਾਣ ਤੋਂ ਪਹਿਲਾਂ ਇਹ ਪੁਆਇੰਟ ਨੂੰ ਵੀ ਕਲੀਅਰ ਕਰ ਲਈਏ, ਇੱਕ ਤੌਖਲਾ ਜਾਂ ਸਿੱਖਾਂ ਨੂੰ ਇਹ ਲਾਂਭਾ ਦਿੱਤਾ ਜਾਂਦਾ ਹੈ ਕਿ ਜੇ ਧਾਰਾ 25 ਵੀ ਲਾਗੂ ਹੋ ਜਾਂਦੀ ਹੈ, ਸਿੱਖ ਇੱਕ ਵੱਖਰੀ ਕੌਮ ਹੋ ਜਾਂਦੀ ਹੈ, ਤਾਂ ਜਿਹੜੀਆਂ ਤੁਹਾਡੀਆਂ ਜਿਹੜੀਆਂ ਰਿਜ਼ਰਵੇਸ਼ਨ ਹੈ, ਜਿਹੜੀਆਂ ਘੱਟ ਗਿਣਤੀਆਂ ਨੂੰ, ਦਲਿਤਾਂ ਨੂੰ ਰਿਜ਼ਰਵੇਸ਼ਨ ਕੈਟਾਗਰੀ ਨੂੰ ਮਿਲਦੀ ਹੈ, ਕਿ ਤੁਹਾਡੀ ਉਹ ਰਿਜ਼ਰਵੇਸ਼ਨ ਖੁੱਸ ਜਾਏਗੀ, ਇਹ ਡਰਾਵਾ ਜਿਹਾ ਦਿੱਤਾ ਜਾਂਦਾ? ਨਹੀਂ, ਡਰਾਵਾ ਉਹ ਖੁਸਰੀ ਨਹੀਂ ਗੀ, ਕਿਉਂਕਿ ਕਿਸੇ ਨੇ ਖੋਣੀ ਨਹੀਂ ਹੋਣੀ, ਕਿਉਂਕਿ SGPC 'ਚ ਆਲਰੇਡੀ SGPC ਦੇ ਵਿੱਚ ਆਲਰੇਡੀ ਈਵਨ ਜਿਹੜੀ ਚੋਣ ਹੈ ਉਹ ਕੈਟਾਗਰੀ ਵਾਈਜ਼ ਹੁੰਦੀ ਹੈ, ਉਹ 'ਚ ਰਾਖਵਾਂਕਰਨ ਹੈ ਦਲਿਤ, ਰਾਖਵਾਂਕਰਨ ਸਿਰਫ ਔਰਤਾਂ ਦਾ, ਹੋਰ ਤਾਂ ਕਿਸੇ ਦਾ ਹੈ ਨਹੀਂ ਜੀ, ਕਿ ਹੈਗਾ ਨਹੀਂ ਔਰਤਾਂ ਦਾ, ਹੈਂ ਔਰਤਾਂ ਲਈ ਅਗਲਾ, ਬਾਕੀ ਜਾਤੀਵਾਦ ਤਾਂ ਨਹੀਂ ਕੀਤਾ ਹੋਇਆ ਨਾ ਕੋਈ, SGPC ਦਾ ਇਹ ਤਾਂ ਨਹੀਂ ਵੀ ਆ ਰਿਜ਼ਰਵ ਹੈ ਇੱਥੋਂ ਸ਼ਡਿਊਲਡ ਕਾਸਟ ਹੀ ਲੜ ਸਕਦਾ, ਇਹਦੀ ਗੱਲ ਹੈਗੀ ਕੋਈ, ਮੈਨੂੰ ਨਹੀਂ ਪਤਾ ਇੱਦਾਂ ਨਹੀਂ ਹੈਗੀ। ਖੈਰ ਇਹਦੇ 'ਚ ਕਿਉਂਕਿ ਹੋਣੀ ਨਹੀਂ ਚਾਹੀਦੀ, ਮੈਂ ਤਾਂ ਇੱਕ ਸੰਵਿਧਾਨਕ ਹੈ, ਮਤਲਬ ਕਾਨੂੰਨ ਤਾਂ ਸਿੱਖਾਂ ਕੋਲ ਕਿਤੇ ਪਾਸ ਨਹੀਂ ਹੈ ਵੀ ਇਹ ਰਿਜ਼ਰਵੇਸ਼ਨ ਨਹੀਂ ਲੈ ਸਕਦੇ? ਨਹੀਂ ਨਹੀਂ, ਕਾਨੂੰਨ ਕਿਸੇ ਵੀ ਨਹੀਂ ਪਾਸ, ਮਤਲਬ ਇਹ ਸਿੱਖ ਸਿਧਾਂਤ ਹੈ ਕਿ ਜਾਤ ਪਾਤ ਨਹੀਂ ਹੈ, ਪਰ ਮਾਈਲੇਜ ਤਾਂ ਜਿਹੜੇ ਸਿੱਖ ਵੀ ਨੇ ਰਵਿਦਾਸੀ ਸਿੱਖ ਨੇ ਉਹ ਰਿਜ਼ਰਵੇਸ਼ਨ ਲੈਂਦੇ ਨੇ। ਉਹਨਾਂ ਨੂੰ ਮੈਂ ਕਹਿਣਾ ਇਹ ਚਾਹੁੰਦਾ ਕਿ ਉਹ ਸਾਡੀ ਡਿਮਾਂਡ ਦੇ ਸਿਰ 'ਤੇ ਨਹੀਂ ਮਿਲੀ ਹੋਈ,
ਉਹ ਸਾਡੇ ਮਤਲਬ ਹਿੰਦੁਸਤਾਨੀ ਹੋਣ ਦੇ ਸਿਰ 'ਤੇ ਮਿਲੀ ਹੋਈ ਹੈ, ਸੰਵਿਧਾਨ ਦੇ ਆਧਾਰ 'ਤੇ ਮਿਲੀ ਹੋਈ ਹੈ। ਇਹਦਾ ਕੋਈ ਸਾਡੇ ਅਸਰ ਨਹੀਂ ਪੈਣਾ, ਪਰ ਇਹ ਕਹਿਣਾ ਤਾਂ ਸਿਰਫ ਇਹ ਚਾਹੁੰਦਾ ਮੈਂ ਵੀ ਜਿਹੜਾ ਹੈਗੀ ਹੈ 25 ਧਾਰਾ ਹੈ, ਇਹ ਪਾਸ ਹੋਵੇ ਜਾਂ ਨਾ ਹੋਵੇ, ਸਾਡੇ ਜਿਹੜਾ ਵਿਵਹਾਰ ਹੈ ਜਨਰਲ ਉਹਦੇ 'ਤੇ ਸਿਰਫ ਇੱਕ ਥਾਂ 'ਤੇ ਜਾ ਕੇ ਫਰਕ ਪੈਣਾ ਕਿ ਪਾਸਪੋਰਟ 'ਤੇ ਉਹ ਲਿਖਿਆ ਜਾਏਗਾ। ਉਹ ਮੇਰੇ ਮੁਤਾਬਕ ਤਾਂ ਉਹ ਵੀ ਮਤਲਬ ਆਪਣੇ ਆਪ 'ਚ ਬਹੁਤ ਵੱਡੀ ਪ੍ਰਾਪਤੀ ਨਹੀਂ ਹੈ, ਕਿਉਂਕਿ ਭਾਰਤ ਦਾ ਵੱਡੇ ਦਾ ਹਿੱਸਾ ਹੋਣਾ ਇੰਟਰਨੈਸ਼ਨਲ ਲੈਵਲ 'ਤੇ, ਕਿਉਂਕਿ ਪਾਸਪੋਰਟ ਬਾਹਰ ਹੀ ਵਰਤਿਆ ਜਾਣਾ ਨਾ, ਭਾਰਤ ਦੇ ਵਿੱਚ ਤਾਂ ਨਹੀਂ ਵਰਤਿਆ ਜਾਣਾ। ਜਦੋਂ ਵੱਡੇ ਹਿੱਸੇ ਦਾ ਹਿੱਸਾ ਹੋਣਾ ਕੋਈ ਮਾੜੀ ਗੱਲ ਨਹੀਂ ਹੁੰਦੀ, ਪਰ ਜਦੋਂ ਤੁਸੀਂ ਅੱਡ ਹੋ ਜਾਂਦੇ ਹੋ, ਜਦੋਂ ਕਿਤੇ ਤੁਹਾਡੀ ਲੜਾਈ ਹੋਏਗੀ, ਫਿਰ ਉਹ ਮਤਲਬ ਬੰਦੇ ਜਿਹੜੇ ਨੇ ਉਹ ਟਾਰਗੇਟ ਹੋ ਜਾਣਗੇ। ਜੀ ਇਹ ਤਾਂ ਕਈ ਗੱਲਾਂ ਹੋਣਗੀਆਂ ਨਾ ਉਹਦੇ 'ਚ। ਰਣਦੀਪ ਸਿੰਘ ਜੀ, ਹੁਣ ਜਿਸ ਤਰ੍ਹਾਂ ਅਕਾਲੀ ਦਲ ਮਨਜੀਤ ਸਿੰਘ ਜੀ ਕੇ ਹੋਰਾਂ ਨੇ ਆਖਿਆ ਸਾਡਾ ਅਲਾਇੰਸ ਰਹੇ ਜਾਂ ਨਾ ਰਹੇ, ਹਾਲਾਂਕਿ ਪੰਜਾਬ ਦੇ ਵਿੱਚੋਂ ਅਲਾਇੰਸ ਦੇ ਖਿਲਾਫ ਜਾਣ ਦੀ ਗੱਲ ਕਿਸੇ ਵੀ ਅਕਾਲੀ ਦਲ ਦੇ ਲੀਡਰ ਨੇ ਨਹੀਂ ਕੀਤੀ, ਫੋਲਡ ਹੀ ਨਹੀਂ ਕਰ ਸਕਦੇ ਜੀ। ਪਰ ਤੁਹਾਨੂੰ ਕੀ ਲੱਗਦਾ ਕਿ ਜਿਸ ਤਰ੍ਹਾਂ ਤੁਹਾਡੀ ਅਲਾਇੰਸ ਗਵਰਨਮੈਂਟ ਆ ਬੀਜੇਪੀ ਦੇ ਨਾਲ, ਕਿ ਇਹ ਮੰਗ ਪੂਰੀ ਹੋਣ ਜਾ ਰਹੀ ਹੈ, ਕੀ ਲੱਗਦਾ? ਟੋਣਾ ਸਾਹਿਬ, ਪਹਿਲਾਂ ਤਾਂ ਮੈਂ ਡਾਕਟਰ ਸਾਹਿਬ ਦੀ ਇੱਕ ਗੱਲ ਨਾਲ ਮੈਂ ਸਹਿਮਤ ਨਹੀਂ ਹੁੰਦਾ, ਕਿਉਂਕਿ ਕੇਵਲ ਸਿੱਖ ਦੀ ਆਈਡੈਂਟੀ ਪਾਸਪੋਰਟ ਤੱਕ ਸੀਮਤ ਨਹੀਂ ਰਹਿਣੀ ਚਾਹੀਦੀ ਜੀ। ਸਿੱਖ ਇੱਕ ਵੱਖਰੀ ਕੌਮ ਹੈ, ਅਸੀਂ ਰੌਲਾ ਪਾਈ ਜਾਂਦੇ ਹਾਂ ਕਿ ਸਿੱਖ ਇੱਕ ਵੱਖਰੀ ਕੌਮ ਹੈ, ਭਾਰਤ ਆਜ਼ਾਦ ਭਾਰਤ ਦੇ ਵਿੱਚ ਸਾਨੂੰ ਕੋਈ ਮੰਨਣ ਨੂੰ ਤਿਆਰ ਨਹੀਂ। ਜੇ ਹੁਣ ਇੱਕ ਬੰਦਾ ਦੱਸੋ ਜਿਹੜਾ ਨਹੀਂ ਮੰਨਦਾ, ਮੈਨੂੰ ਉਹ ਇੱਕ ਬੰਦਾ ਦੱਸੋ ਜਿਹੜਾ ਨਹੀਂ ਮੰਨਦਾ, ਰੌਲਾ ਹੀ ਨਾ ਪਵੇ ਜੀ। ਨਹੀਂ ਰੌਲਾ ਤੇ ਨਹੀਂ ਪਾਇਆ, ਮੈਂ ਵਿਸ਼ਵ ਹਿੰਦੂ ਬਿਲਕੁਲ ਮੰਨਦੀ ਆ, ਇਸ ਵੇਲੇ ਵਿਸ਼ਵ ਹਿੰਦੂ ਪਰਿਸ਼ਦ ਮੰਨ ਰਹੀ ਆ, ਉਹਨਾਂ ਨੇ ਆਉਣ ਰਿਕਾਰਡ ਹੈ ਮੇਰੇ ਕੋਲ, ਲਿਖਤੀ ਤੌਰ ਤੇ ਲਿਖਤੀ ਉਹਨਾਂ ਦਾ ਮੇਰੇ ਕੋਲ ਹੈਗਾ ਜੀ। ਨਹੀਂ, ਸੰਵਿਧਾਨਿਕ ਤੌਰ ਤੇ ਅਸੀਂ ਮੰਨਦੇ ਹਾਂ, ਅਸੀਂ ਤੁਹਾਨੂੰ ਸਿੱਖਾਂ ਨੂੰ ਵੱਖਰੀ ਕੌਮ ਮੰਨਦੇ ਆ, ਵੱਖਰੀ ਮਤਲਬ ਇਹਦਾ ਮਤਲਬ ਸੰਵਿਧਾਨ ਮੰਨ ਲਿਆ ਤਾਂ ਦੇਣ ਜਾ ਰਹੇ ਆ, ਬੀਜੇਪੀ ਦੇਣ ਜਾ ਰਹੀ ਨਹੀਂ, ਜੇ ਸੰਵਿਧਾਨ ਅਨੁਸਾਰ ਇਹਦੇ ਬਾਰੇ ਇਹ ਮੰਨ ਲਿਆ ਜਾਵੇ ਤਾਂ ਮਾੜੀ ਗੱਲ ਨਹੀਂ, ਸਿੱਖ ਵੱਖਰੀ ਕੌਮ ਨਹੀਂ, ਠੀਕ ਹੈ, ਮੈਂ ਕਹਿੰਦਾ ਮੰਨ ਲਿਆ ਜਾਵੇ ਤਾਂ ਵੱਖਰੀ ਕੌਮ, ਟੈਕਨੀਕਲ ਅੱਛੀ ਗੱਲ ਹੈ, ਲੇਕਿਨ ਇਹਨੂੰ ਇੱਥੋਂ ਤੱਕ ਸੀਮਤ ਨਾ ਰੱਖੇ ਕੌਮ ਦਾ। ਸਿਰਫ ਅਕਾਲੀ ਦਲ ਇਹ ਦਾਵਾ ਕਰਨ ਲੱਗ ਪਿਆ ਵੋਟ ਲੈਣ ਲੱਗੇ ਵੀ ਅਸੀਂ ਤੁਹਾਨੂੰ ਦੇ ਕੇ, ਡਾਕਟਰ ਸਾਹਿਬ ਵੋਟਾਂ ਦੀ ਰਾਜਨੀਤੀ ਨਹੀਂ, ਕੌਮ ਦੇ ਉੱਤੇ ਵੋਟਾਂ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ, ਗੱਲ ਕੌਮ ਦੀ ਹੈ, ਨੇਸ਼ਨ ਦੀ ਹੈ। ਮੰਨ ਲਓ ਇਹਨੂੰ ਤੁਸੀਂ ਅਗਰ ਕਰਵਾ ਲੈਂਦੇ ਹੋ ਤਾਂ ਇੱਕ ਵੱਡੀ ਪ੍ਰਾਪਤੀ ਅਕਾਲੀ ਦਲ ਦੀ, ਸਿੱਖਾਂ ਦੀ ਪ੍ਰਾਪਤੀ ਹੈ, ਇਕੱਲੇ ਅਕਾਲੀ ਦਲ ਨੂੰ ਨਾ ਟੱਚ ਕਰੋ, ਡਿਪਲੋਮੈਟਿਕ ਹੋ ਗਏ ਤੁਸੀਂ, ਨੋ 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 ਡਿਪਲੋਮੈਟਿਕ ਨਹੀਂ ਜੀ, ਟਵਾਣਾ ਸਾਹਿਬ, ਅਜੇ ਸਿੱਖਾਂ ਦੀ ਪ੍ਰਾਪਤੀ ਅਜੇ ਤੱਕ ਅਕਾਲੀਆਂ ਵਿੱਚੋਂ ਕਿਸੇ ਬੰਦੇ ਨੇ ਇਹਦੇ ਬਾਰੇ ਉਹ ਐਫਰਟਸ ਨਹੀਂ ਕੀਤੀਆਂ ਜਿਹੜੇ ਤਰਲੋਚਨ ਸਿੰਘ ਨੇ ਕੀਤੀਆਂ, ਜਿਹੜਾ ਕਿ ਮਨੋਰਟੀ ਕਮਿਸ਼ਨ ਦਾ ਸੀ, ਤੇ ਨਾਲੇ ਉਹ ਚਟਾਲੇ ਉਹਨਾਂ ਦਾ ਸੀ ਉਦੋਂ ਹਰਿਆਣੇ 'ਚ, ਵੱਖਰੀ ਗੱਲ ਹੈ ਕਿ ਉਹਨੂੰ ਸਿੱਖਾਂ ਦੀ ਸਾਰੀ ਸਪੋਰਟ ਹਾਸਲ ਸੀ। ਦੇਖੋ ਅਸਲ ਵਿੱਚ ਹੁੰਦਾ ਕਿ ਹੁੰਦਾ ਕੀ ਹੈ, ਜਦੋਂ ਦਿੱਲੀ ਦਾ ਐਕਟ ਪਾਸ ਹੋਣਾ ਸੀ, ਉਦੋਂ ਟੌੜਾ ਸਾਹਿਬ ਨੇ ਇੱਕ ਇੱਕ ਬੰਦੇ ਕੋਲ ਜਾ ਕੇ ਕਿਹਾ ਵੀ ਇਹਦੇ 'ਚ ਲਫ਼ਜ਼ ਸਿੱਖ ਪਾ ਦਿਓ, ਜਿਹੜਾ ਕਿ SCPC ਵਾਲੇ 'ਚ ਹੈ ਨਹੀਂ, ਉਹਨਾਂ ਨੇ ਉੱਥੇ ਸਿੱਖ ਪਾ ਲਿਆ, ਸਾਡੇ ਵਿੱਚ ਸਾਝੇਦਾਰੀ ਵਾਲਾ ਉੱਥੇ ਮਸਲਾ ਜਿਹੜਾ ਖੜਾ ਹੀ ਨਹੀਂ ਹੋਇਆ, ਉਹਦੇ ਨਾਲ ਆਇਡੈਂਟੀ ਵਿੱਚ ਆ ਗਈ, ਕਿਸੇ ਬੰਦੇ ਨੇ ਪੋਸਟ ਨਹੀਂ ਕੀਤਾ ਅਤੇ ਕਿਸੇ ਨੇ ਉਹ ਪਾਸ ਹੋ ਗਿਆ। ਇਸੇ ਤਰ੍ਹਾਂ ਤਰਲੋਚਨ ਸਿੰਘ ਨੇ ਜਿਹੜੀਆਂ ਐਫਰਟਸ ਕੀਤੀਆਂ, ਜੇ ਉਹਨੂੰ ਪਰਸਨਲੀ ਇੰਟਰਵਿਊ ਕਰਨਾ ਚਾਹੀਦਾ, ਆ ਵੀ ਗਿਆ ਉਹ ਬਹੁਤ ਥਾਵਾਂ 'ਤੇ, ਇਹਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਜ਼ਿੰਮੇਵਾਰੀ ਨਾਲ ਕਿ ਅਕਾਲੀ ਦਲ ਦੀ ਅਜੇ ਤੱਕ ਕੋਈ ਭੂਮਿਕਾ ਨਹੀਂ ਹੈ, ਪਰ ਜਦੋਂ ਇਹਨੂੰ ਹੋਣਾ ਹੈ ਉਦੋਂ ਅਕਾਲੀ ਦਲ ਨੇ ਆਪਣੀ ਵੋਟਾਂ ਵਾਸਤੇ ਵਰਤਣਾ, ਇਹਨੂੰ ਪੰਜਾਬ 'ਚ ਬਹੁਤ ਮਾੜੀ ਗੱਲ ਸਾਹਿਬ। ਦੇਖੋ ਤੁਸੀਂ ਐਡੇ ਵਿਦਵਾਨ ਹੋ, ਨਾ ਕੋਈ ਵੈਲ ਐਜੂਕੇਟਡ ਹੋ, ਤੁਹਾਨੂੰ ਤਾਂ ਅਸੀਂ ਕੋਈ ਗੱਲ ਕਹਿੰਦੇ ਚੰਗੀ ਨਹੀਂ ਕਹਿ ਮਾਫ਼ ਕਰਨਾ ਡਾਕਟਰ ਸਾਹਿਬ, ਤੁਸੀਂ ਉਹ ਸੰਸਥਾ ਦੇ ਵਿੱਚ ਬੈਠੇ ਹੋ ਜਿਸ ਸੰਸਥਾ ਨੇ ਚਾਨਣੇ ਚਾਨਣ ਦਿੱਤਾ ਸਮਾਜ, ਲੇਕਿਨ ਜੋ ਸਾਹਮਣੇ ਲਿਖੀ ਕਰਾ ਲਿਆ ਨਾ, ਫਿਰ ਤਾਂ 82 ਦੇ ਵਿੱਚ ਜਦੋਂ ਬਾਦਲ ਸਾਹਿਬ ਪਾਲ ਰਹੇ ਨੇ ਤੇ ਟੋੜਾ ਸਾਹਿਬ ਸ਼੍ਰੀ ਸਾਹਿਬ ਦੇ ਨਾਲ ਉਹ 25 ਨੂੰ ਕੱਟ ਰਹੇ ਨੇ, ਉਹ ਪੁਰਾਣਾ ਰਿਕਾਰਡ ਦੇ ਨਹੀਂ ਨਹੀਂ ਮੈਂ ਹੋ ਗਏ ਉਹ ਹੈਗਾ ਟੋੜਾ ਸਾਹਿਬ, ਤੁਸੀਂ ਇਹਨੂੰ ਹਿਸਟਰੀ ਨਹੀਂ ਸਮਝਦੇ, ਦੇਖੋ ਇਹ ਤੁਸੀਂ ਇਸ ਗੱਲ ਨੂੰ ਹਿਸਟਰੀ ਨਹੀਂ ਸਮਝਦੇ ਟੋੜਾ ਸਾਹਿਬ, ਮੈਂ ਹਿਸਟਰੀ ਸਮਝਦਾ ਆਖਰੀ ਬੇਟਾ, ਉਹ ਗੱਲ ਜਿਹੜੀ ਹੈ ਨਾ, ਅਸੀਂ ਲੜਾਈ ਹੋ ਸਾਡੀ ਉੱਥੇ, ਉਹ ਲੜਾਈ ਜਿਹੜੀ ਸੀ ਉਹ ਆਲਰੇਡੀ ਇੰਦਰਾ ਗਾਂਧੀ ਦੇ ਖਿਲਾਫ ਵੱਡੀ ਲੜਾਈ ਲੜੀ ਜਾ ਰਹੀ ਸੀ ਧਰਮ ਯੁੱਧ ਵੇਲੇ, ਉਹਦੇ ਵਿੱਚ ਇੱਕ ਪੈਂਤੜਾ ਸੀ, ਇਹ ਸੋਲ ਲੜਾਈ ਨਹੀਂ ਸੀ ਜਿਵੇਂ ਆਕੜੀ ਸਾਹਿਬ ਨੂੰ ਮਤਲਬ ਇਹ ਲੱਗਦਾ ਹੈ ਵੀ ਇਹ ਸੋਲ ਲੜਾਈ ਇਹਦੇ ਵਾਸਤੇ ਸੀ, ਇਹ ਨਹੀਂ ਸੀ। ਮੈਂ ਤਾਂ ਇਹ ਗੱਲ ਕਹਿ ਰਿਹਾ ਵੀ ਅਕਾਲੀ ਦਲ ਨੇ ਇਹਨੂੰ ਸੋਲ ਲੜਾਈ ਬਗੈਰ ਤਰਲੋਚਨ ਸਿੰਘ ਤੋਂ ਕਿਸੇ ਨੇ ਬਣਾਇਆ ਹੀ ਨਹੀਂ, ਤਰਲੋਚਨ ਸਿੰਘ ਹੋਰਾਂ ਨੇ ਸੰਸਦ ਚ ਰਾਜ ਸਭਾ ਚ ਤੁਸੀਂ ਕਿਹਾ ਕਿ ਮਤਾ ਰੱਖਿਆ, ਕਿਸੇ ਨੇ ਵਿਰੋਧ ਤਾਂ ਨਹੀਂ ਕੀਤੀ, ਲੇਕਿਨ ਇਹ ਮਤੇ ਦਾ ਬਾਅਦ ਚ ਆਇਆ ਨਾ, MP ਉਦੋਂ ਨੈਲੋ ਦਾ ਸੀ, ਬਾਅਦ ਚ ਆਇਆ ਨਾ ਜੀ, ਮਤੇ 82 ਤਾਂ ਉਹ ਤੋਂ ਬਾਅਦ ਆਇਆ, ਇਹ ਠੀਕ ਹੈ। ਪ੍ਰਕਾਸ਼ ਸਿੰਘ ਬਾਦਲ ਜਿਹਨਾਂ ਨੂੰ ਪੰਜਾਬ ਦੇ ਲੋਕ ਨਾਇਕ ਕਹਿ ਕੇ ਸੰਬੋਧਨ ਕਰਦੇ ਆ, ਪੰਥ ਰਤਨ ਜਥੇਦਾਰ ਸਵਰੀ ਗੁਰਚਰਨ ਸਿੰਘ ਚੋੜਾ ਹੋਰਾਂ ਨੇ ਇਹਦੀ ਵਿਰੋਧਤਾ ਕੀਤੀ ਸੀ, ਕਿਹਾ ਸੀ ਕਿ ਸਾਡੀ ਅਡਰੀ ਦੀ ਵੱਖਰੀ ਕੌਮ ਹੈ, ਗ੍ਰਿਫਤਾਰੀਆਂ ਹੋਈਆਂ, ਧਰਮ ਯੁੱਧ ਮੋਰਚਾ ਲੱਗਿਆ,
ਵੱਖਰੀ ਕੌਮ ਤੇ ਵੱਖਰੀ ਨੇਸ਼ਨ ਦੀ ਗੱਲ ਉਹਨਾਂ ਨੇ ਚਲਾਈ ਸੀ। ਅੱਛਾ ਹੁਣ ਕੀ ਲੱਗਦਾ ਹੈ ਜਿਸ ਤਰ੍ਹਾਂ ਇਹ ਮੰਗ ਉੱਠੀ ਹੈ ਮਨਜੀਤ ਸਿੰਘ ਜੀ ਕੇ ਤੁਹਾਡੇ ਸੀਨੀਅਰ ਆਗੂ ਨੇ ਪਾਰਟੀ ਦੇ ਵਿੱਚ ਗੱਲ ਤੇ ਚੱਲਦੀ ਹੋਣੀ ਹੈ ਕੀ ਇਸ ਤੇ ਲੜਾਈ ਲੜੀ ਜਾ ਰਹੀ ਹੈ? ਨਹੀਂ ਨਹੀਂ ਇਹ ਪੁੱਛੋ ਵੀ ਤੁਸੀਂ ਜੇ ਪਾਸ ਹੋ ਜਾਏ ਜਿਹੜਾ ਕੋ ਹੋ ਜਾਣਾ ਤੇ ਫਿਰ ਮਤਲਬ ਸਾਨੂੰ ਜਿਹੜਾ ਵੱਖਰੀ ਕੌਮ ਦਾ ਜਿਹੜਾ ਮਸਲਾ ਮੁੱਕ ਜਾਏਗਾ? ਵੱਖਰੀ ਕੌਮ ਦਾ ਕੈਲੰਡਰ ਨਹੀਂ ਬਣ ਸਕਿਆ। ਜੇ ਉਹਦੀ ਪਿਰਤ ਮਾੜੀ ਮੋਟੀ ਪਈ ਉਹ ਚ ਸਾਡੇ ਸਿੱਖਾਂ ਨੇ ਵਿਰੋਧ ਕਰਦਾ ਤੇ ਮਾਫ਼ ਕਰਨਾ, ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਪੂਰੀ ਕੌਮ ਨੂੰ ਬੇਨਤੀ ਕਰਦਾ ਦੋ ਹੱਥ ਜੋੜ ਕੇ ਸਿੱਖਾਂ ਦੀ ਸਰਵਉੱਚ ਸੰਸਥਾ ਤੇ ਸਰਵਉੱਚ ਆਈਡੈਂਟੀ ਨੂੰ ਕਾਇਮ ਕਰਨ ਲਈ ਹਰ ਇੱਕ ਸਿੱਖ ਨੂੰ ਆਪਣਾ ਬਣਦਾ ਯੋਗਦਾਨ ਪਾਉਣਾ ਚਾਹੀਦਾ। ਬਿਲਕੁਲ ਮੇਰੀ ਇਹ ਰਾਏ ਤੇ ਬੇਨਤੀ ਵੀ ਹੈ ਤੁਹਾਡੇ ਰਾਹੀਂ। ਜਿਹੜੀ ਗੱਲ ਡਾਕਟਰ ਸਾਹਿਬ ਨੇ ਕਹੀ ਕਿ ਸਿੱਖ ਵੱਖਰੀ ਕੌਮ ਸੰਵਿਧਾਨਿਕ ਤੌਰ ਤੇ ਹਾਸਲ ਹੋ ਜਾਂਦਾ ਸਾਨੂੰ ਇਹ ਮੁੱਦਾ, ਉਦੋਂ ਬਾਅਦ ਰਿਜ਼ਰਵੇਸ਼ਨ ਦੀ ਗੱਲ ਦਾ ਇਹਨਾਂ ਨੇ ਗੱਲ ਜਿਸ ਤਰ੍ਹਾਂ ਇਹਨਾਂ ਨੇ ਆਖਿਆ ਨਹੀਂ ਰਿਜ਼ਰਵੇਸ਼ਨ ਨਾਲ ਨਹੀਂ ਕੁਛ ਅਸਰ ਹੋਣਾ, ਮੈਂ ਤਾਂ ਕਹਿੰਦਾ ਮੈਂ ਦੱਸਦਾ ਨਹੀਂ, ਉਹ ਤਾਂ ਬਹਾਨਾ। ਸੰਵਿਧਾਨ ਦੀ ਧਾਰਾ 25 ਨੂੰ ਛੱਡ ਕੇ ਧਾਰਾ 15 ਤੇ 16 ਦੇ ਵਿੱਚ ਜਾ ਕੇ ਕਾਨੂੰਨੀ ਤੌਰ ਤੇ ਰਿਜ਼ਰਵੇਸ਼ਨ ਦੀਆਂ ਮਦਾਂ ਤੇ ਜੇ ਅਮੈਂਡਮੈਂਟ ਇਹਦੀ ਧਾਰਾ 25 ਦੀ ਹੋ ਕੇ ਸਾਨੂੰ ਵੱਖਰੀ ਕੌਮ ਦਾ ਮਿਲ ਸਕਦਾ ਤਾਂ ਉਹਨਾਂ 'ਚ ਵੀ ਅਮੈਂਡਮੈਂਟ ਹੋ ਕੇ ਮਿਲ ਸਕਦਾ, ਉਹਦੇ ਕੀ ਦਿੱਕਤ? ਦੇਖੋ ਜੇ ਸਿੱਖ ਤੁਹਾਡਾ ਅਕਾਲ ਚੈਨਲ ਹੈ, ਘੱਟੋ ਘੱਟ ਇਹ ਸਵਾਲ ਰਹੇਗਾ ਕਿ ਵੱਖਰੀ ਕੌਮ ਸਿੱਖ ਜਿਹੜੇ ਨੇ ਉਹ ਗੁਰੂ ਨਾਨਕ ਤੋਂ ਲੈ ਕੇ ਅੱਜ ਤੱਕ ਨੇ? ਬਿਲਕੁਲ, ਕਦੇ ਕਿਸੇ ਨੇ ਇਹ ਤੇ ਜੇ ਕਿਸੇ ਨੇ ਨਹੀਂ ਮੰਨਿਆ ਤੇ ਉਹਨੂੰ ਸਿੱਖਾਂ ਨੇ ਕਦੇ ਗੋਲਿਆ ਹੀ ਨਹੀਂ। ਬਿਲਕੁਲ, ਸਿੱਖਾਂ ਨੂੰ ਕੋਈ ਫਰਕ ਨਹੀਂ ਪਿਆ ਇਹਦਾ। ਬਿਲਕੁਲ, ਪਰ ਇਹ ਜਦੋਂ ਉਹ ਤੇ ਵਿਧਾਨਕ ਠੱਪਾ ਲਵਾ ਕੇ ਅਸੀਂ ਸਮਝਦੇ ਹਾਂ ਵੀ ਵੱਖਰੀ ਕੌਮ ਬਣਨਾ, ਉਹ ਠੀਕ ਹੈ ਵੀ ਹਿੰਦੁਸਤਾਨ ਦੇ ਵਿਧਾਨ ਦੇ ਅੰਤਰਗਤ ਵੀ ਇਹ ਗੱਲ ਆ ਜਾਏਗੀ, ਮੈਨੂੰ ਇਹ 'ਚ ਕੋਈ ਇਤਰਾਜ਼ ਨਹੀਂ। ਪਰ ਮੈਂ ਕਹਿੰਦਾ ਵੀ ਏਡਾ ਵੱਡਾ ਮਸਲਾ ਨਹੀਂ ਜਿੱਡਾ ਅਸੀਂ ਉਹਨਾਂ ਦਾ ਆਸਾਨ ਲਵਾਂਗੇ। ਪੋਲੀਟੀਕਲ ਹੁੰਦੇ ਹੀ ਰਹਿਣਾ ਤੁਸੀਂ ਬਿਹਤਰ ਜਾਣਦੇ ਹੋ। ਅੱਜ ਤੱਕ ਆਜ਼ਾਦ ਭਾਰਤ ਦੇ ਵਿੱਚ ਆਪਾਂ ਰਹਿੰਦਿਆਂ ਨੂੰ 100 ਸਾਲ ਦੇ ਲਾਗੇ ਚਾਗੇ ਹੋ ਚੱਲਿਆ ਆਪਾਂ ਨੂੰ, ਹਾਂ ਬਿਲਕੁਲ ਹੈ ਜੀ, ਤੇ ਅੱਜ ਤੱਕ ਤਾਂ ਉਹਨਾਂ ਨੇ ਕੀਤਾ ਨਹੀਂ। ਮਤਲਬ ਬੀਜੇਪੀ ਨੂੰ ਮੈਂ ਕ੍ਰੈਡਿਟ ਦੇਣਾ ਨਹੀਂ ਚਾਹੁੰਦਾ, ਮੈਂ ਸਰਕਾਰ ਬੀਜੇਪੀ ਦੀ ਹੈ ਨਾ, ਮੈਂ ਤਾਂ ਸਿਰਫ ਇਹ ਕਹਿਣਾ ਚਾਹੁੰਦਾ ਵੀ ਅੱਜ ਤੱਕ ਨਹੀਂ ਹੋਇਆ ਆਜ਼ਾਦ ਭਾਰਤ 'ਚ ਇੰਨਾ ਚਿਰ ਸਾਨੂੰ ਰਹਿੰਦਿਆਂ ਹੋ ਗਿਆ 100 ਸਾਲ ਜਿਹਨੂੰ ਕਹਿੰਦੇ ਨਹੀਂ ਸਾਲ ਹੋਇਆ, ਮਤਲਬ ਜਿਹੜੇ 67-70 ਸਾਲ ਹੋਏ ਨੇ, ਉਹਦੇ ਵਿੱਚ ਸਾਨੂੰ ਫਰਕ ਕੀ ਪਿਆ ਹੈ? ਸਾਡੀ ਆਈਡੈਂਟੀ ਨੂੰ ਖਤਰਾ ਕਿੱਥੇ ਹੋਇਆ ਸੀ ਜਿੱਥੇ ਵਿਧਾਨ ਨਾਲ ਅਸੀਂ ਠੀਕ ਕਰਨਾ ਚਾਹੁੰਦੇ ਹਾਂ? ਕਦੇ ਨਹੀਂ ਹੋਇਆ। ਨਹੀਂ ਉਹ ਤਾਂ ਐਡਾ ਵੀ ਖਤਰਾ ਤਾਂ ਪੈਦਾ ਡਾਕਟਰ ਸਾਹਿਬ ਹੋ ਹੀ ਗਿਆ ਸੀ ਜਦੋਂ ਸਾਡੇ ਸ਼੍ਰੀ ਹਰਿਮੰਦਰ ਸਾਹਿਬ ਨੂੰ ਢਹਿ ਢੇਰੀ ਕਰਤਾ, ਉਹ ਪੱਚੀ ਤਾਰਾਂ ਦੇ ਤਹਿਤ ਨਹੀਂ ਕੀਤਾ, ਉਹਦਾ 25 ਤਾਰਾਂ ਨਾਲ ਕੋਈ ਤਲਕ ਨਹੀਂ ਹੈ। ਉਹਨਾਂ ਨੇ ਇਹ ਨਹੀਂ ਕਿਹਾ ਕਿਉਂਕਿ ਤੁਸੀਂ ਹਿੰਦੂ ਹੋ ਇਸ ਕਰਕੇ ਅਸੀਂ ਮਤਲਬ ਹਿੰਦੂਆਈਜ਼ ਕਰਨਾ ਚਾਹੁੰਦੇ ਹਾਂ, ਉਹਦਾ ਅਲੱਗ ਬਾਤ ਹੈ। ਤੇ ਜਿਹੜਾ ਹੁਣ ਮਾਫ਼ ਕਰਨਾ ਜੀ, ਦੇਖੋ ਕਿਉਂ ਨਾ ਮੈਂ ਤੁਸੀਂ ਮੈਂ ਤੁਹਾਨੂੰ ਸਵਾਲ ਕਰਦਾ ਭਈ ਜਦੋਂ ਬਾਦਲ ਸਾਹਿਬ CM ਸਨ ਉਦੋਂ ਉਹਨਾਂ 10 ਕਰੋੜ ਰੁਪਈਆ ਜਿਹੜਾ ਜਾ ਕੇ ਉਹਨੂੰ ਦੁਰਗਿਆਨਾ ਟੈਂਪਲ ਤੋਂ ਦਿੱਤਾ, ਠੀਕ ਹੈ, ਹਰਿਮੰਦਰ ਸਾਹਿਬ 'ਚ ਕਦੇ ਆਨਾ ਨਹੀਂ ਦਿੱਤਾ, ਉਦੋਂ ਸਿੱਖ ਰਿਲੇਟਿਡ ਜਿਹੜੀ ਉਹ ਕੰਪਰੋਮਾਈਜ਼ ਨਹੀਂ ਹੋਈ? ਨਹੀਂ ਜੀ ਨਹੀਂ, ਤੁਸੀਂ ਦੇਖੋ ਡਾਕਟਰ ਸਾਹਿਬ ਹਰਿਮੰਦਰ ਸਾਹਿਬ ਦਾ ਜੋ ਗਲਿਆਰਾ ਬਣਿਆ ਹੈ ਹੁਣ ਜਾ ਕੇ ਦੇਖੋ ਤਾਂ ਸਹੀ, ਉੱਥੇ ਉਹ ਗਲਿਆਰਾ ਮੈਨੂੰ ਪਤਾ ਹੈ ਭਾਈ, ਮੈਂ ਤੁਸੀਂ ਇਹ ਨਾ ਨਾ ਬਾਦਲ ਸਾਹਿਬ ਨੇ ਇਕੱਲੇ ਦੁਰਗਿਆਨਾ ਮੰਦਿਰ ਤੇ ਲਾਤਾ, ਬਾਦਲ ਸਾਹਿਬ ਨੇ ਜਿਹੜਾ ਤੇ ਉਹਨਾਂ ਨੇ ਤਾਂ ਰਾਮ ਤੀਰਥ ਮੰਦਿਰ ਤੇ ਵੀ ਲਾਤੇ, ਜਿਹੜਾ ਗਲਿਆਰਾ ਹੈ ਨਾ ਇਹ ਆਊਟਕਮ 84 ਦੀ ਹੈ ਜਿਹੜੀ ਅਸੀਂ ਕੁੱਟ ਖਾਧੀ ਸੀ, ਉਹਦੇ 'ਚੋਂ ਸਰਕਾਰ ਨੇ ਉਹਨੂੰ ਪ੍ਰੋਟੈਕਟ ਕਰਨ ਵਾਸਤੇ ਵੀ ਕੱਲ੍ਹ ਨੂੰ ਤੇ ਫਿਰ ਲੋੜ ਪੈ ਜੇ ਤੇ ਇਹਦੇ 4 ਸਵੇਰੇ ਸਾਨੂੰ ਮਤਲਬ ਮਿਲਟਰੀ ਫਿਰ ਲੁੱਥਾਂ ਹੋਣਾ ਚਾਹੀਦਾ, ਉਹਨਾਂ ਨੇ ਉਹਦੇ ਵਾਸਤੇ ਬਣਾਈ ਸੀ, ਅਸੀਂ ਉਹਨੂੰ ਮਤਲਬ ਉਹਦਾ ਸੁੰਦਰੀਕਰਨ ਕਰ ਦਿੱਤਾ, ਅਸੀਂ ਉਹਨੂੰ ਆਪਣੇ ਕਲਚਰ ਮੁਤਾਬਕ ਆਪਣੇ ਰੀਝ ਵਾਂਗੂ ਬਣਾ ਲਿਆ, ਅੱਛੀ ਗੱਲ ਹੈ। ਪਰ ਇੱਕ ਯੁੱਧ ਨੀਤੀ ਵੀ ਹੈਗੀ ਉਹਦੇ ਵਿੱਚ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਦੇ ਵਿੱਚ ਜਿਹੜੀਆਂ ਗੈਲਰੀਜ਼ ਨੇ ਉਹਦੇ 'ਚ ਅਸੀਂ ਆਪਣੀ ਸਿੱਖੀ ਦਾ ਉਹ ਸਾਰਾ ਪ੍ਰਚਾਰ ਕਰੀਏ, ਜਿਵੇਂ ਵਿਰਾਸਤ ਖਾਲਸਾ 'ਚ ਹੋਇਆ ਹੋਇਆ, ਇਹੋ ਜਿਹੀ ਗੱਲਾਂ ਵੀ ਕਰ ਰਹੇ ਹਾਂ। ਉਹ ਅਸੀਂ ਆਪਣੇ ਘਰ ਵਿੱਚ ਬੈਠੇ ਬਹੁਤ ਕੁਛ ਕਰਦੇ ਰਹਿੰਦੇ ਹਾਂ ਅਸੀਂ, ਮਤਲਬ ਇਹੋ ਹੀ ਤਾਂ ਗੱਲ ਮੈਂ ਕਹਿ ਰਿਹਾ ਕਿ ਸਿੱਖਾਂ ਨੇ ਵਿਧਾਨ ਤੋਂ ਬਿਨਾਂ ਹੀ ਆਪਣਾ ਜਦੋਂ ਜੀ ਕੀਤਾ ਕੀਤਾ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ ਚਾਹੁੰਦਾ ਕਿ ਮਤਲਬ ਜਦੋਂ ਕੁੰਜੀਆਂ ਦਾ ਮੋਰਚਾ ਜਿੱਤਿਆ ਗਿਆ ਸੀ ਅਤੇ ਉਹਦੇ 'ਚ ਮਤਲਬ ਜੈਤੋਂ ਦੇ ਮੋਰਚੇ ਵਗੈਰਾ ਸਾਰੇ ਜਿਹੜੇ ਲੋਕ ਪਿੱਛੇ ਆ ਜਾਂਦੇ ਸੀ, ਅਤੇ ਬਹੁਤ ਵੱਡੀ ਪ੍ਰਾਪਤੀ ਸੀ ਜਦੋਂ ਭਾਰਤ 'ਤੇ ਕਲੋਨੀਅਲ ਹਕੂਮਤ ਸੀ, ਉਹਦੇ 'ਚੋਂ ਕੁੰਜੀਆਂ ਦਾ ਮੋਰਚਾ ਬੜੀ ਵੱਡੀ ਗੱਲ ਸੀ। ਅਤੇ ਜਦੋਂ ਗਾਂਧੀ ਨੇ ਉਹਨੂੰ ਫਸਟ ਵਿਕਟਰੀ ਆਫ ਸਵਰਾਜ ਦੀ ਚਿੱਠੀ ਲਿਖੀ ਸੀ ਵਧਾਈ ਦਿੰਦਿਆਂ, ਭਾਰਤ ਦੀ ਆਜ਼ਾਦੀ ਦੀ ਪਹਿਲੀ ਜਿੱਤ ਹੈ। ਹੁਣ ਇਹ ਹੈ ਵੀ ਉਹਨੂੰ ਇਸ ਤਰ੍ਹਾਂ ਨਜ਼ਰ ਆ ਰਿਹਾ ਸੀ
ਪਰ ਸਿੱਖਾਂ ਨੇ ਸਿੱਖੀ ਦੀ ਲੜਾਈ ਲੜੀ ਸੀ, ਉਹਨਾਂ ਨੇ ਆਪਣੀ ਲੜਾਈ ਲੜੀ ਸੀ ਜੀ। ਆਪਾਂ ਡਾਕਟਰ ਸਾਹਿਬ ਇੱਕ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਸਤਿਕਾਰਤ ਦਰਸ਼ਕਾਂ ਨਾਲ ਫਿਰ ਸਾਂਝ ਪਾਵਾਂਗੇ। ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ, ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ। ਅਕਾਲ ਚੈਨਲ ਦੇ ਸਤਿਕਾਰਤ ਦਰਸ਼ਕਾਂ ਦਾ ਇਸ ਵਕਫੇ ਤੋਂ ਬਾਅਦ ਇੱਕ ਵਾਰ ਫਿਰ ਤੋਂ ਪ੍ਰੋਗਰਾਮ ਸੱਚ ਦਾ ਸਾਹਮਣਾ ਦੇ ਵਿੱਚ ਸਵਾਗਤ। ਮੈਂ ਤੁਹਾਡਾ ਦੋਸਤ ਅਤੇ ਹੋਸਟ ਪਰਮਿੰਦਰ ਸਿੰਘ ਟਿਵਾਣਾ। ਅੱਜ ਦੇ ਇਸ ਪ੍ਰੋਗਰਾਮ 25ਵੀਂ ਧਾਰਾ ਨੂੰ ਲੈ ਕੇ ਜੋ ਕੁਛ ਚੱਲ ਰਿਹਾ ਉਸ ਮੁਤਾਬਕ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਧਰਮ ਅਧਿਐਨ ਵਿਭਾਗ ਤੋਂ ਜਾਂ ਵੱਖ ਵੱਖ ਹੋਰ ਸ਼ੋਭਿਆਂ 'ਤੇ ਵਿਰਾਜਮਾਨ ਰਹੇ ਸਿੱਖ ਬੁੱਧੀਜੀਵੀ ਉੱਗੇ ਲੇਖਕ ਡਾਕਟਰ ਬਲਕਾਰ ਸਿੰਘ ਆਪਣੇ ਨਾਲ ਹਾਜ਼ਰ ਨੇ। ਡਾਕਟਰ ਸਾਹਿਬ ਇੱਕ ਵਾਰ ਫਿਰ ਸਵਾਗਤ ਆਪ ਜੀ ਦਾ। ਥੈਂਕ ਯੂ। ਦੂਸਰੇ ਆਪਣੇ ਮੌਜੂਦਾ ਮਾਨ ਸ਼੍ਰੋਮਣੀ ਅਕਾਲੀ ਦਲ ਤੋਂ ਸਰ ਨਰਦੇਵ ਸਿੰਘ ਆਕੜੀ ਸਾਹਿਬ, ਸਵਾਗਤ ਸਾਹ ਸਾਹਿਬ ਤੁਹਾਡਾ। ਸਤਿ ਸ਼੍ਰੀ ਅਕਾਲ। ਅਤੇ ਡਾਕਟਰ ਸਾਹਿਬ, ਜਿਸ ਤਰ੍ਹਾਂ ਇਹ ਪੋਲੀਟੀਕਲ ਮਾਇਲੇਜ ਤਾਂ ਰਹੇਗਾ ਅਤੇ ਆਖਰ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ, ਅਪੋਜ ਕਿਸੇ ਦਾ ਨਹੀਂ ਜਿਸ ਤਰ੍ਹਾਂ ਤੁਸੀਂ ਦੱਸਿਆ, ਅਤੇ ਕੀ ਲੱਗਦਾ ਹੈ ਕਿ ਅਕਾਲੀ ਦਲ ਦੀ ਅਪੋਜੀਸ਼ਨ ਤੋਂ ਬਾਹਰ ਹੈ ਇੱਕ ਵੱਡੀ ਪ੍ਰਾਪਤੀ ਇਸਨੂੰ ਕਿਹਾ ਜਾ ਸਕੇਗਾ? ਹਾਲਾਂਕਿ ਇਹ ਦਾਅਵਾ ਹੋ ਰਿਹਾ, ਕੈਪਟਨ ਸਾਹਿਬ ਕਹਿੰਦੇ ਮੈਂ ਵੱਡਾ ਸਿੱਖ ਹੈ, ਸਾਨੂੰ ਤੇਰਾ ਘਰ ਮੇਰਾ ਸਾਹਿਬ ਦਾ ਵਰਦਾਨ ਹੈ, ਬਾਦਲ ਸਾਹਿਬ ਕਹਿੰਦੇ ਮੈਂ ਵੱਡਾ ਸਿੱਖ ਹੈ, ਸੋ ਇਹ ਜਿਹੜਾ ਸਿੱਖ ਵੋਟ ਵੀ ਕੈਸ਼ ਹੋਵੇਗੀ ਇਸ ਦੇ ਨਾਲ, ਕੋਈ ਸ਼ੱਕ ਨਹੀਂ ਹੈ, ਪੋਲੀਟੀਕਲ ਮਾਇਲੇਜ ਮਿਲੇਗਾ, ਕੀ ਲੱਗਦਾ ਕਿ ਮੋਦੀ ਸਾਹਿਬ ਦੇ ਰਹੇ ਨੇ ਜਲਦੀ? ਹਾਂ, ਲਾਜ਼ਮੀ ਲਾਜ਼ਮੀ ਦੇਣਾ ਚਾਹੀਦਾ। ਦੇਖੋ ਮੋਦੀ ਸਾਹਿਬ ਜੇ ਇਸ਼ੂ ਹਾਈ ਤੇ ਜਾਏਗਾ, ਉਹ ਦੇਣ ਦਾ ਮੌਕਾ ਤੇ ਉਹ ਆਪਣੀ ਮਰਜ਼ੀ ਮੁਤਾਬਕ ਲੱਭਣਗੇ। ਕੈਸ਼ ਕਦੋਂ ਹੁੰਦਾ, 19 ਦਿਨ ਨੇੜੇ, ਉਹਨਾਂ ਨੇ ਕਰਨਾ ਕਦੋਂ ਹੈ ਉਹ ਹਿਸਾਬ ਨਾਲ ਕਰਨਗੇ। ਇਹ ਸਿਆਸੀ ਮਸਲਾ ਹੈ, ਮੇਰਾ ਇਹ ਤੇ ਬਹੁਤ ਜ਼ਿਆਦਾ ਕੋਈ ਵਿਰੋਧ ਨਹੀਂ ਇਹਦੇ ਨਾਲ, ਮਿਲ ਜੇ ਨਥਿੰਗ ਲਾਈਕ ਇਟ, ਮਤਲਬ ਮੈਂ ਬਹੁਤ ਅੱਛਾ ਸਮਝਾਂ, ਕੋਈ ਗੱਲ ਨਹੀਂ ਹੈ, ਪਰ ਮੈਂ ਸਮਝਾਂ ਕਿ ਸਿਆਸਤ ਵਿੱਚ ਅਤੇ ਧਰਮ 'ਚ ਫਰਕ ਕੀ ਹੈ। ਧਰਮ ਜਿਹੜਾ ਇਸ਼ੂਜ਼ ਨੇ ਉਹਨਾਂ ਨੂੰ ਸਮੁੱਚ ਵਿੱਚ ਵੇਖਦਾ, ਸਿਆਸਤ ਜਿਹੜੀ ਹੈ ਇਸ਼ੂਜ਼ ਨੂੰ ਟੁਕੜਿਆਂ ਵਿੱਚ ਵੇਖਦੀ ਹੈ। ਹੁਣ ਸਿਆਸਤ ਨੇ ਇਸ ਇਸ਼ੂ ਨੂੰ ਮਤਲਬ ਆਪਣੀ ਸਿਆਸਤ ਦੇ ਇੱਕ ਟੁਕੜੇ ਵਜੋਂ, ਇੱਕ ਕਾਮਯਾਬੀ ਵਜੋਂ ਲੈ ਲੂਗੀ। ਉਹ ਮੈਂ ਇਹ ਨਹੀਂ ਕਹਿੰਦਾ ਵੀ ਇਹ ਸਿਆਸਤ ਜਿਹੜੀ ਹੈ ਇੱਕ ਮਤਲਬ ਕਿਹਦੀ ਹੈ, ਅਕਾਲੀਆਂ ਦੀ ਹੈ ਕਿ ਬੀਜੇਪੀ ਦੀ ਹੈ ਕਿ ਕਾਂਗਰਸ ਦੀ, ਮੈਂ ਇਹ ਨਹੀਂ ਕਹਿੰਦਾ। ਮੈਂ ਕਹਿੰਦਾ ਵੀ ਜਦੋਂ ਇਹਨੂੰ ਅਪੋਜ਼ ਹੀ ਨਹੀਂ ਕਿਸੇ ਨੇ ਕਰਨਾ। ਡਾਕਟਰ ਸਾਹਿਬ, ਇੱਕ ਹੋਰ ਗੱਲ ਹੈ, ਡਾਕਟਰ ਧਰਮਵੀਰ ਗਾਂਧੀ ਨੇ ਜਿਹੜਾ ਸਿੱਖ ਮੈਰਿਜ ਐਕਟ, ਇੱਕ ਵੱਖਰਾ ਆਜ਼ਾਦਾਨਾ ਮੈਰਿਜ ਐਕਟ ਲਿਆ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਕੋਲ ਨੂੰ ਵੀ ਜਾ ਕੇ ਕਿਹਾ ਕਿ ਸਿੱਖਾਂ ਦਾ ਇਸ਼ੂ ਹੈ, ਤੁਸੀਂ ਇਸ ਨੂੰ ਸਪੋਰਟ ਕਰਨ ਸਿੱਖ MP, ਅਤੇ ਨਾਲ ਨਾਲ ਉਸਨੇ ਸਾਰੀਆਂ ਪਾਰਟੀਆਂ ਦੇ ਲੀਡਰਾਂ ਨੂੰ, ਪਰ ਡਾਕਟਰ ਗਾਂਧੀ ਦਾ ਇਹ ਮੰਨਣਾ ਕਿ RSS ਇਸ ਨੂੰ ਲਾਗੂ ਨਹੀਂ ਕਰਨ ਦੇਵੇਗੀ, ਅਕਾਲੀ ਦਲ ਵੀ ਨਹੀਂ ਸਪੋਰਟ ਕਰ ਰਿਹਾ, ਇੱਕ ਮਤਲਬ ਪ੍ਰੈਸ਼ਰ ਵੀ ਬਣ ਗਿਆ ਉਸਦਾ ਇਸ 'ਤੇ ਜਿਹੜਾ ਉਹਨਾਂ ਨੇ ਐਕਟ ਲਿਆਉਣ ਦੀ ਕੋਸ਼ਿਸ਼ ਕਰੀ ਹੈ ਬਿੱਲ। ਜਿੱਥੋਂ ਤੱਕ ਗੱਲ ਹੈ ਨਾ RSS ਦੀ, RSS ਮੇਰੇ ਮੁਤਾਬਕ ਜਿਹੜੀ ਹੈ ਇੱਕ ਉਹਨਾਂ ਦਾ ਆਪਣਾ ਇੱਕ ਫੈਡ ਹੈ ਜੀ। RSS ਤੋਂ ਕੁਝ ਗੱਲਾਂ ਸਿੱਖਣੀਆਂ ਵੀ ਚਾਹੀਦੀਆਂ ਨੇ ਸਿੱਖਾਂ ਨੂੰ, ਜੋ ਮੈਨੇਜਮੈਂਟ ਆ ਉਹਨਾਂ ਦੀ, ਮੈਨੇਜਮੈਂਟ ਜਿਹੜੀ ਉਹਨਾਂ ਦੀ, ਮਤਲਬ ਇੱਕ ਗੱਲ ਇਹ ਸਿੱਖਣੀ ਚਾਹੀਦੀ ਹੈ ਵੀ ਜਿਹੜੀ ਸਿੱਖ ਚੇਤਨਾ ਹੈ ਉਹਨੂੰ ਉਹ ਕਿੱਥੇ ਅਸੀਂ ਆਰਗੇਨਾਈਜ਼ ਕਰਕੇ ਰੱਖ ਸਕਦੇ ਹਾਂ। RSS ਨੇ ਹਿੰਦੂ ਚੇਤਨਾ ਨੂੰ ਆਰਗੇਨਾਈਜ਼ ਕੀਤਾ ਹੋਇਆ ਬਹੁਤ ਵਧੀਆ ਤਰ੍ਹਾਂ। ਦੂਜੀ ਗੱਲ ਇਹ ਹੈ ਕਿ ਜਿਹੜਾ ਉਹਨਾਂ ਦੀ ਮਤਲਬ ਮਾਸ ਹੈ ਉਹਨੂੰ ਆਪਣੇ ਨਾਲ ਕਿਵੇਂ ਰੱਖਣਾ ਹੈ, ਉਹਨੂੰ ਵੀ ਉਹਨਾਂ ਨੇ ਡਰਿਲ ਕਰਾ ਕਰਕੇ ਨਾਲ ਰੱਖਿਆ ਹੋਇਆ। ਡਾਕਟਰ ਸਾਹਿਬ, ਜਿਸ ਤਰ੍ਹਾਂ ਪੰਜਾਬ ਦੇ ਵਿੱਚ RSS ਦੇ ਉੱਘੇ ਆਗੂਆਂ ਦੇ ਕਤਲ ਹੋਏ ਨੇ, RSS ਨੂੰ ਪਹਿਲਾਂ ਕੋਈ ਨਹੀਂ ਸੀ ਇੰਨਾ ਜਾਣਦਾ, ਪਰ ਹੁਣ ਵਿਸ਼ਵ ਪੱਧਰ 'ਤੇ RSS ਦੀਆਂ ਜਿਹੜੀਆਂ ਕਾਰਵਾਈਆਂ ਨੇ ਉਹਨਾਂ ਨੂੰ ਭੰਡਿਆ ਜਾ ਰਿਹਾ ਕਿ ਮਿਨੋਰਟੀ ਦੇ ਲਈ ਇਹ ਇੱਕ ਅੱਤਵਾਦ ਹੈ, ਉਹ ਵੀ ਪ੍ਰੈਸ਼ਰ ਬਣ ਰਿਹਾ ਉਸ ਦਾਗ ਨੂੰ ਵੀ ਧੋਣ ਦੀ ਕੋਸ਼ਿਸ਼। ਉਹ ਧੋਣ ਦਾ ਉਹਨਾਂ ਧੋਤਿਆਂ 'ਤੇ ਕੀ ਜਾਣਾ, ਦੇਖੋ ਉਹ ਅਲੱਗ ਕਿਸਮ ਦੀ ਪੋਲੀਟਿਕਸ ਹੈ ਜਿਹੜੀ ਹੁਣ ਇਸ ਵੇਲੇ ਦੇਖੋ, ਜਿਵੇਂ ਮਤਲਬ ਵਰਿੰਦਰ ਦੀ ਅਗਵਾਈ ਵਿੱਚ ਉਹ ਬਾਹਰ ਆਈ ਹੈ ਜੀ, ਉਹਦੇ ਮੁਤਾਬਕ ਉਹ ਅੱਡ ਕਿਸਮ ਦੀ ਪੋਲੀਟਿਕਸ ਹੈ ਜੀ। ਉਹਦੇ ਵਿੱਚ ਕੁਝ ਗੱਲਾਂ ਜਿਹੜੀਆਂ ਨੇ ਜਦੋਂ ਉਹਨੂੰ ਮਤਲਬ ਬਰੀਕੀ ਨਾਲ ਦੇਖਾਂਗੇ ਤਾਂ ਬਹੁਤ ਉਦਾਸ ਹੋ ਜਾਵਾਂਗੇ, ਕਿਉਂਕਿ ਜਿਹੜੇ ਬੰਦਿਆਂ ਨੂੰ ਕਰਨਾ ਪੈ ਰਿਹਾ ਜਿਹੜੇ ਉਹ ਵੀ ਮੈਨੂੰ ਮਤਲਬ ਬਹੁਤ ਟ੍ਰੈਜਿਕ ਪਾਤਰ ਲੱਗਦੇ ਨੇ ਜੀ, ਅਤੇ ਜਿਹੜੇ ਕਰਵਾ ਰਹੇ ਨੇ ਉਹ ਵੀ ਮੈਨੂੰ ਟ੍ਰੈਜਿਕ ਪਾਤਰ ਲੱਗਦੇ ਨੇ, ਸ਼ਡਿਊਲ ਉਹਨਾਂ 'ਚ ਕੋਈ ਨਹੀਂ ਹੈ ਜੀ, ਕਿਉਂਕਿ ਉਹਨਾਂ ਨੂੰ ਫਾਇਦਾ ਕੋਈ ਨਹੀਂ ਹੋ ਰਿਹਾ, ਪਰ ਇਹ ਹੈ ਵੀ ਇੱਕ ਫਿਨੋਮਨੇ ਵਿੱਚ ਗੱਲਾਂ ਵਾਪਰ ਰਹੀਆਂ ਨੇ ਅਤੇ ਉਹ ਵਾਪਰੀਆਂ ਹੋਈਆਂ ਗੱਲਾਂ ਦੇ ਨਤੀਜੇ 'ਤੇ ਨਿਕਲਣੇ ਹੀ ਨਿਕਲਣੇ ਨੇ, ਮਤਲਬ ਕੋਈ ਉਹ ਸਮੱਸਿਆ ਨਹੀਂ ਹੈ ਉਸ ਪਾਸੇ ਨਹੀਂ ਜਾਂਦੇ। ਆਪਾਂ ਧਾਰਾ 'ਤੇ ਇਸ 'ਤੇ ਆ ਜਾਂਦੇ ਹਾਂ ਵੀ ਮਤਲਬ ਜਦੋਂ ਅਸੀਂ 25 ਧਾਰਾ ਦੀ ਗੱਲ ਕਰਦੇ ਹਾਂ ਅਤੇ ਕੇਂਦਰ ਦੇ ਕੋਲ ਇੱਕ ਮੌਕਾ ਹੈ ਕਿ ਉਹ ਸਿੱਖਾਂ ਨੂੰ ਅਬਲਾਈਜ਼ ਕਰੇ, ਕੇਂਦਰ ਵੀ ਇਹ ਕਰਨਾ ਚਾਹੂਗਾ। ਬਿਲਕੁਲ, ਕੋਈ ਸਿਆਣਾ ਬੰਦਾ RSS ਬਿਲਕੁਲ ਇਹਦੇ 'ਚ ਲੱਤ ਨਹੀਂ ਅੜਾਏਗੀ,
ਨਾ ਇਹ 'ਚ ਨਾ ਆਨੰਦ ਮੈਰਿਜ ਐਕਟ ਵਿੱਚ, ਕਿਉਂਕਿ ਉਹਨਾਂ ਨੂੰ ਇਹ ਪਤਾ ਹੈ ਕਿ ਜਿਹੜੀ ਭਾਰਤ ਦਾ ਨਨਤਵ ਹੈ ਉਹਨੂੰ ਮਾਰ ਕੇ ਉਹਨਾਂ ਨੂੰ ਫਾਇਦਾ ਕੋਈ ਨਹੀਂ ਹੋਣਾ, ਪਰ ਫਿਰ ਵੀ ਉਹ ਨਨਤਵ ਨੂੰ ਮਾਰ ਰਹੇ ਨੇ। ਉਹਨਾਂ ਦੀ ਲੜਾਈ ਇਹ ਹੈ ਕਿ ਹੁਣ ਨਨਤਵ ਨੂੰ ਮਾਰਿਆ ਕਿਵੇਂ ਜਾਵੇ, ਇਹਨੇ ਵਰਾਇਟੀ ਨੂੰ ਮਾਰਿਆ ਕਿਵੇਂ ਜਾਵੇ। ਉਹ ਵਰਾਇਟੀ ਨੂੰ ਭੰਨਣ ਦੀ ਕੋਸ਼ਿਸ਼ ਕਰ ਰਹੇ ਨੇ, ਅਤੇ ਉਹਦੇ 'ਚ ਸਿੱਖ ਵਰਾਇਟੀ ਜਿਹੜੀ ਹੈ ਇੰਨੀ ਉਛਲ ਕੇ ਸਾਹਮਣੇ ਆ ਗਈ ਹੈ ਕਿ ਇਹਨੂੰ ਭੰਨਣ ਦਾ ਹੌਸਲਾ ਨਹੀਂ ਕਰ ਪਾ ਰਹੇ, ਹੌਸਲਾ ਨਹੀਂ ਕਰ ਪਾ ਰਹੇ ਵਿਸ਼ਵ ਪੱਧਰ 'ਤੇ, ਔਰ ਕਰ ਨਹੀਂ ਪਾ ਸਕਣਗੇ ਕਿਉਂਕਿ ਅਸੀਂ ਲਿਟਰੇਚਰ ਵਿੱਚ ਹੀ ਉਤਰ ਗਏ ਹੋਏ ਹਾਂ। ਸਾਡਾ ਭਾਈ ਸੰਤੋਖ ਸਿੰਘ ਜਿਹੜਾ ਉਹ ਆਲ ਇੰਡੀਆ ਨੂੰ ਸੰਬੋਧਨ ਕਰ ਰਿਹਾ, ਭਾਈ ਸੰਤੋਖ ਸਿੰਘ ਦਾ ਜਿਹੜਾ ਸੂਰਜਪੁਰਾ ਗ੍ਰੰਥ ਹੈ ਨਾ, ਉਹਦੀ ਆਡੀਅੰਸ ਆਲ ਇੰਡੀਆ ਹੈ, ਉਹਦੀ ਆਡੀਅੰਸ ਇਕੱਲੇ ਸਿੱਖ ਨਹੀਂ ਹਨ। ਜਿਹੜਾ ਸਾਡਾ ਸਾਰਾ ਭਾਖਾ ਵਿੱਚ ਲਿਟਰੇਚਰ ਪਿਆ ਹੈ ਉਹਦੀ ਆਡੀਅੰਸ ਸਾਰੀ ਜਿਹੜੀ ਆ ਉਹ ਮਤਲਬ ਆਲ ਇੰਡੀਆ ਹੈ। ਉਹਨਾਂ ਨੂੰ ਪਤਾ ਹੈ ਕਿ ਇਹ ਕੰਪੀਟ ਕਰਨਗੇ ਸਾਡੇ ਨਾਲ, ਜਦੋਂ ਕਿਤੇ ਸਾਡੇ ਨਾਲ ਉਹ ਵਧੀਕੀ ਕਰਦੇ ਨੇ ਸ਼ਰੀਕ ਵਾਂਗੂ ਕਰਦੇ ਨੇ, ਉਹ ਸਾਨੂੰ ਮਤਲਬ ਕਿ ਮਾਲਕ ਵਾਂਗੂ ਨਹੀਂ ਕਰਦੇ। ਇਸ ਕਰਕੇ ਸਾਨੂੰ ਇਹ ਫਿਕਰਦਾਰੀ, ਮੈਂ ਇਹ ਗੱਲ ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦਾ ਕਿ ਸਿੱਖ ਧਰਮ ਨੇ ਗੁਰੂ ਸਾਹਿਬਾਨ ਨੇ ਜੇ ਇੱਕ ਕੌਮ ਦੀ ਲਹੂ ਵਿੱਚ ਉਤਾਰ ਦਿੱਤਾ, ਇਹਨੂੰ ਬੰਦੇ ਦਿਮਾਗ ਨਾਲ ਨਹੀਂ ਮਾਰ ਸਕਦੇ। ਜੀ ਬਿਲਕੁਲ, ਜਿਸ ਤਰ੍ਹਾਂ ਪ੍ਰਕਾਸ਼ ਸਿੰਘ ਬਾਦਲ ਬੜੇ ਸੁਲਝੇ ਅਤੇ ਤੇਜ਼ ਤਰਾਰ ਸਿਆਸਤਦਾਨ ਨੇ, ਅਕੜੀ ਸਾਹਿਬ 5 ਵਾਰੀ ਚੀਫ ਮਿਨਿਸਟਰ ਬਣਨਾ, ਅੱਜ ਦੀ ਬਜ਼ੁਰਗੀ ਦੇ ਵਿੱਚ ਵੀ ਉਹਨਾਂ ਦਾ ਜਿਹੜਾ ਤੋਰਾ ਫੇਰਾ ਉਹ ਬਹੁਤ ਜ਼ਿਆਦਾ, ਜਥੇਬੰਦਕ ਢਾਂਚਾ ਬਹੁਤ ਜ਼ਿਆਦਾ, ਇਹ ਮੰਨਣਾ ਪਵੇਗਾ, ਭਾਵੇਂ ਉਹਨਾਂ ਦੇ ਨੈਗੇਟਿਵ ਪੱਖ ਵੀ ਨੇ, ਪਰ ਬਤੌਰ ਸਿਆਸਤਦਾਨ ਜਾਂ ਪੰਜਾਬ ਦੀ ਸਿੱਖ ਸਿਆਸਤ ਨੂੰ ਆਪਣੀ ਮੁੱਠੀ 'ਚ ਕਿਵੇਂ ਰੱਖਣਾ, ਸ਼ਾਇਦ ਇਹ ਤੋਂ ਬਿਹਤਰ ਕੋਈ ਬਦਲ ਨਹੀਂ ਹੈ ਜੋ ਬਾਦਲ ਸਾਹਿਬ ਨੇ। ਉਸ ਦੌਰਾਨ ਅਕੜੀ ਸਾਹਿਬ ਕੀ ਲੱਗਦਾ ਤੁਹਾਨੂੰ ਕਿ ਇਹ ਕਦੋਂ ਤੱਕ ਪਾਸ ਹੋਣ ਦੀ ਉਮੀਦ ਹੈ? ਦੇਖੋ ਟਵਾਣਾ ਸਾਹਿਬ, ਜਿੱਥੋਂ ਤੱਕ ਤਲਕ ਬਾਦਲ ਸਾਹਿਬ ਦੀ ਗੱਲ ਕੀਤੀ ਹੈ, ਮੈਂ ਸਮਝਦਾ ਕਿ ਉਸ ਵਰਗਾ ਇਨਸਾਨ ਮੇਰੇ ਨਜ਼ਰ 'ਚ ਪੰਜਾਬ 'ਚ ਮੈਨੂੰ ਕੋਈ ਦਿਨਾ ਨਹੀਂ ਗਾ। ਚਲੋ ਤਾਂ ਠੀਕ, ਤੁਹਾਡੇ ਬੌਸ ਨਹੀਂ, ਬੌਸ ਨਹੀਂ, ਬੌਸ ਨਹੀਂ, ਐਜ਼ ਐ ਇਨਸਾਨ। ਮੈਂ ਆਲਰੇਡੀ ਕਹਿੰਦਾ ਵੀ ਸਿਆਸਤ ਦੀ, ਚਲੋ ਉਹਦੇ 'ਚ ਕੋਈ ਗਰਮ ਠੰਡੀ ਸਿਆਸਤ ਸਾਰੀ ਉਹ ਹੈਂਡਲ ਕਰਦੇ ਨੇ। ਮੈਂ ਉਹੀ ਗੱਲ ਕਹਿਣਾ ਨਾ, ਬਾਦਲ ਸਾਹਿਬ ਨੇ ਹਮੇਸ਼ਾ ਆਪਣੇ ਸੂਬੇ ਲਈ, ਆਪਣੇ ਕੌਮ ਲਈ ਜਦੋਂ ਵੀ ਕੋਈ ਮੁੱਦਾ ਖੜਾ ਹੋਇਆ, ਉਹਨਾਂ ਨੇ ਮੂਹਰੇ ਹੋ ਕੇ ਉਹਦੀ ਲੜਾਈ ਲੜੀ ਹੈ। ਜਿਸ ਤਰ੍ਹਾਂ ਹੁਣ ਮਨਜੀਤ ਸਿੰਘ ਨੇ ਬਿਆਨ ਦਿੱਤਾ ਦਿੱਲੀ ਤੋਂ ਕਿ ਸਾਡਾ ਅਲਾਇੰਸ ਰਹੇ ਜਾਂ ਨਾ ਰਹੇ, ਅਸੀਂ ਤਾਂ ਇਹ ਧਾਰਾ ਮਨਵਾਉਣੀ ਹੈ। ਮਨਜੀਤ ਸਿੰਘ ਲੋਕਾਂ ਦੇ ਮਨ ਭਾਉਂਦੇ ਹੋ ਗਏ ਨੇ, ਦੇਖੋ ਹੁਣ ਸਿਆਸੀ ਤੌਰ 'ਤੇ ਕਾਊਂਟਰ ਕਰ ਰਿਹਾ ਅਕਾਲੀ ਦਲ ਬਾਦਲ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹ ਮੌਜੂਦਾ ਪ੍ਰਧਾਨ ਹੈ ਸਾਹਿਬ ਮਨਜੀਤ ਸਿੰਘ ਜੀ ਕੇ ਜੀ, ਔਰ ਜਨਰਲ ਸਕੱਤਰ ਨੇ ਸਾਹਿਬ ਮਨਜਿੰਦਰ ਸਿੰਘ ਸਿਰਸਾ ਜੀ ਜੋ MLA ਵੀ ਹੈ। ਪੰਜਾਬ ਤੋਂ ਕਿਉਂ ਨਹੀਂ ਬਿਆਨ ਆ ਰਿਹਾ? ਮੇਰੀ ਬੇਨਤੀ ਤਾਂ ਸੁਣੋ, ਅਕਾਲੀ ਦਲ ਨਾਲ ਹੀ ਹੈ ਉਹਨਾਂ ਦਾ ਜੀ। ਨਹੀਂ ਨਹੀਂ ਨਹੀਂ, ਉਹ ਦੇਖੋ ਖਤਰਨਾਕ ਹੈ। ਦੇਖੋ ਗੱਲ ਇਹ ਹੈ ਜੀ, ਸਾਹਿਬ ਮਨਜਿੰਦਰ ਸਿੰਘ ਸਿਰਸਾ ਨੇ ਵਿਧਾਨ ਸਭਾ 'ਚ ਮਤਾ ਪੇਸ਼ ਕੀਤਾ ਇਹਦੇ ਬਾਰੇ ਦਿੱਲੀ 'ਚ ਵੀ ਇਹ ਲਾਗੂ ਨਹੀਂ। ਜਿਵੇਂ ਸਰ ਤਰਲੋਚਨ ਸਿੰਘ ਪਹਿਲਾਂ 2 ਸਦਨਾਂ 'ਚ ਰੱਖ ਚੁੱਕੇ ਆ ਮੁੱਦਾ, ਅਤੇ ਸਾਡੇ ਭਾਰਤ ਦੇ ਸੰਸਦ ਮੈਂਬਰ ਸਾਹਿਬਾਨ ਨੂੰ ਸਿੱਖਾਂ ਦੀ ਇਸ ਵੱਡੀ ਮੰਗ ਨੂੰ ਪਹਿਲ ਦੇ ਆਧਾਰ 'ਤੇ ਮੰਨਣਾ ਚਾਹੀਦਾ। ਸ਼੍ਰੋਮਣੀ ਅਕਾਲੀ ਦਲ ਇਸ ਦੀ ਅਲੰਬੜਦਾਰ ਹੈ ਵੀ ਲਾਗੂ ਹੋਣੀ ਚਾਹੀਦੀ ਹੈ, ਕਿਉਂਕਿ ਬਾਦਲ ਸਾਹਿਬ ਨੇ ਤੇ ਟੋੜਾ ਸਾਹਿਬ ਨੇ ਇਹਨੂੰ ਚੱਕਿਆ ਸੀ। ਬਿਲਕੁਲ, ਅਸੀਂ ਇਸ ਦੇ ਅਲੰਬੜਦਾਰ। ਵਿਰੋਧੀ ਕੌਣ ਹੈ? ਵਿਰੋਧੀ ਹੁਣ ਮੈਂ ਕਿਸੇ ਨੂੰ ਵਿਰੋਧ ਨਹੀਂ ਕਹਿੰਦਾ। ਦੇਖੋ ਡਾਕਟਰ ਸਾਹਿਬ, ਤੁਸੀਂ ਬੜੇ ਉੱਘੇ ਸਿੱਖ ਚਿੰਤਕ ਹੋ, ਮਾਫ ਕਰਨਾ, ਮੈਂ ਤੁਹਾਡੇ ਪੋਲੀਟੀਕਲ ਵਿਅਕਤੀ ਪਹੁੰਚ 'ਚ ਨਹੀਂ ਆਉਂਦੇ, ਪੰਜੇ 'ਚ ਨਹੀਂ ਆਉਂਦੇ। ਮੈਂ ਤੁਹਾਡੇ ਸਮਾਧੀਅਮ ਰਾਹੀਂ ਤੁਹਾਡੇ ਚਰਨਾਂ 'ਚ ਬਹਿ ਕੇ ਇੱਕ ਗੁਜ਼ਾਰਿਸ਼ ਜ਼ਰੂਰ ਕਰਨੀ ਚਾਹੁੰਦਾ। ਜ਼ਰੂਰ ਜ਼ਰੂਰ, ਸਿੱਖਾਂ ਦੇ ਵੱਡੇ ਹਿੱਤਾਂ ਨੂੰ ਸਾਹਮਣੇ ਰੱਖ ਕੇ, ਕਿੰਤੂ ਪਰੰਤੂ ਨਹੀਂ ਸਾਨੂੰ ਕਰਨਾ ਚਾਹੀਦਾ। ਨਹੀਂ ਕਰਦੇ, ਮਾਫ ਕਰਨਾ, ਮਾਫ ਕਰਨਾ ਵਿਰੋਧੀ, ਤੁਹਾਨੂੰ ਆਪ ਹੀ ਪਤਾ ਮੇਰੇ ਤੋਂ ਨਾ ਕਾਹਨੂੰ ਬੁਲਾਉਂਦੇ ਹੋ ਤੁਸੀਂ ਬਾਦਲ ਸਾਹਿਬ। ਇਹਨਾਂ ਨੇ ਵਿਰੋਧੀਆਂ ਦੀ ਗੱਲ ਕੀਤੀ, ਡਾਕਟਰ ਸਾਹਿਬ, ਡਾਕਟਰ ਮਨਮੋਹਨ ਸਿੰਘ ਹੋਰਾਂ ਦੀ ਵਜ਼ਾਰਤ ਵੀ ਰਹੀ ਹੈ, ਉਦੋਂ ਕਪਤਾਨ ਸਾਹਿਬ ਵੀ ਰਹੇ ਨੇ ਸੁੱਖ ਨਾਲ ਕੁਛ ਸਾਲ, 7 ਤੱਕ, ਅਤੇ ਇਸ ਦੌਰਾਨ ਕੈਪਟਨ ਸਾਹਿਬ ਕਿਉਂ ਨਹੀਂ ਕਰ ਸਕੇ ਇਸ ਨੂੰ? ਕਾਂਗਰਸ ਦੇ ਮਤਲਬ ਜਿਹੜੇ ਦੇਖੋ, ਮਨਮੋਹਨ ਸਿੰਘ ਤੇ ਅਮਰਿੰਦਰ ਸਿੰਘ ਦੋਨੇ ਹੀ ਮੈਂ ਉਹ ਕਾਂਗਰਸ ਕਲਚਰ ਦੇ ਨਾਲ ਹੈਨ ਹੁਣ ਵੀ, ਪਰ ਉਹ ਅਸਲ 'ਚ ਬੇਸਿਕਲੀ ਮਤਲਬ ਕਾਂਗਰਸ ਕਲਚਰ ਦੇ ਕੋਈ ਮਾਲਕ ਨਹੀਂ ਹਨ। ਉਹਨਾਂ ਦੀ ਆਪਣੀਆਂ ਪੋਲਿਸੀਜ਼ ਆਪਣੇ ਢੰਗ ਨਾਲ ਚੱਲਦੇ ਨੇ, ਨਹੀਂ ਕੀਤਾ। ਸਿੱਖਾਂ ਦਾ ਉਹ ਧਰਮ ਨਿਰਪੇਖ ਕਹਿ ਕੇ ਪਾਸੇ ਹਟ ਜਾਂਦੇ ਸੀ ਵੀ ਅਸੀਂ ਉਹਦੇ 'ਚ ਇੰਟਰਫੇਅਰ ਨਹੀਂ ਕਰਦੇ। ਵੈਸੇ ਵੀ ਚਲੋ ਇੱਕ ਮਤਲਬ ਪੰਜਾਬ ਦੇ ਲੈਵਲ 'ਤੇ ਉਹਨਾਂ ਦਾ ਇੱਕ ਕਲੈਸ਼ ਵੀ ਹੋਏਗਾ, ਮੈਨੂੰ ਉਹਦਾ ਪੋਲੀਟੀਕਲ ਰੀਜ਼ਨ ਦੇ ਵਿੱਚ ਮੈਂ ਜਾਣਾ ਨਹੀਂ ਚਾਹੁੰਦਾ। ਪਰ ਮੈਂ ਤਾਂ ਸਿਰਫ ਇੰਨੀ ਗੱਲ ਕਹਿਣਾ ਚਾਹੁੰਦਾ ਕਿ ਮਤਲਬ ਸਾਡੀਆਂ ਸੰਸਥਾਵਾਂ ਜਿਹੜੀਆਂ ਨੇ ਸਾਰੀਆਂ,
ਅਸੀਂ ਆਪਣੇ ਤੌਰ 'ਤੇ ਉਹਨਾਂ ਵੱਲ ਦੇਖਣ ਦੇਖ ਰਹੇ ਹਾਂ, ਉਹਨਾਂ ਨੇ ਕਰਦੇ ਨੇ ਕਿ ਨਹੀਂ ਕਰਦੇ, ਚਲੋ ਮੰਨੇ ਜਿਵੇਂ ਵੱਲ ਜੀ ਕੇ ਨੇ ਕਹਿ ਦਿੱਤਾ ਉਹਨਾਂ ਨੇ, ਉਹਨਾਂ ਨੇ ਕਹਿ ਦਿੱਤਾ ਠੀਕ ਹੈ, ਉਹ ਆਪਣੇ ਤੌਰ 'ਤੇ ਹੋ ਜਾ। ਸਵਾਲ ਤਾਂ ਇਹ ਹੈ ਵੀ ਇਹਨੂੰ ਅਪੋਜ਼ ਕੌਣ ਕਰ, ਅਪੋਜ਼ ਹੀ ਨਹੀਂ ਕੋਈ ਕਰ ਰਿਹਾ, ਇਹਦਾ ਨੁਕਸਾਨ ਹੀ ਕਿਸੇ ਨਹੀਂ ਹੈ। ਦੇਖੋ ਜੇ ਨੁਕਸਾਨ ਨਹੀਂ ਹੈ, 1982 ਦਾ ਬੜਾ ਲੰਮਾ ਪੀਰੀਅਡ ਹੋ ਗਿਆ, ਡਿਲੇ ਕਰੀ ਜਾ ਰਹੇ ਨੇ। ਡਿਲੇ ਕਿਉਂ ਕੀਤਾ ਜੀ? ਨਹੀਂ ਪੋਟਾ ਵੀ ਨਹੀਂ ਕੀਤਾ ਕਿਸੇ ਨੇ, ਤਲੋਚਨ ਨੇ ਕੀਤਾ। ਅਜਿਹੀ ਗੱਲ ਦੀ ਗਵਰਨਮੈਂਟ ਰਹੀ ਤੁਹਾਡੇ ਅਲਾਈਅੰਸ ਨਾਲ, ਉਦੋਂ ਨਹੀਂ ਤੁਸੀਂ ਕੀਤਾ ਅਪੋਜ਼ ਕਰਕੇ, ਜਦੋਂ ਸਿਆਸਤ ਤੋਂ ਬਾਹਰ ਅਪੋਜ਼ ਕਰਕੇ ਸੁਰਖੀਆਂ ਬਣ ਜਾਂਦੀਆਂ, ਫਿਰ ਸਾਇਲੈਂਟ ਹੋ ਜਾਂਦੇ। ਪ੍ਰੋਬਲਮ ਇਹ ਅਕਾਲੀ ਦਲ ਨਹੀਂ, ਉਹਦੀ ਉਸ ਇਸ਼ੂ ਜਿਹੜਾ ਨਾ, ਇਹ ਜਿਹੜਾ ਕਲਿੰਚ ਕਰਨ ਵਾਲੇ ਪਾਸੇ ਨੂੰ ਸਿੱਖ ਲੈ ਕੇ ਲੈ ਗਿਆ, ਉਹਦੀਆਂ ਪ੍ਰੋਬਲਮ ਇਹ ਨੇ ਕਿ ਸਿੱਖ ਉਹਦੇ ਵਾਸਤੇ ਜਿਵੇਂ ਤਰਲੋਚਨ ਨੇ ਮਿਹਨਤ ਕਰਕੇ ਇਹਦਾ ਇੱਕ ਤਰੀਕਾ ਜਿਹਾ ਬਣਾ ਲਿਆ, ਉਹਨਾਂ ਨੇ ਕਹਿ ਦਿੱਤਾ ਵੀ ਇੱਕ ਬਹੁਤ ਵੱਡੀ ਗੱਲ ਨਹੀਂ, ਸਿਰਫ ਤੁਸੀਂ ਇੱਕ ਕਾਮੇ ਨਾਲ ਬੰਦਾ ਜਿਹੜਾ ਸਿੱਖ ਬਾਹਰ ਕਰ ਲੈਣਾ, ਅਮੈਂਡਮੈਂਟ ਹੋ ਜਾਣੀ ਹੋ ਜਾਣਾ। ਸਭ ਸਮਾਂ ਜਦੋਂ ਕਿਸੇ ਚੀਜ਼ ਦਾ ਆਉਣਾ ਹੈ ਉਦੋਂ ਹੀ ਹੋਣਾ ਹੈ, ਪੋਲੀਟੀਕਲ ਸਮਾਂ। ਨਹੀਂ ਨਹੀਂ ਪੋਲੀਟੀਕਲ ਹੈ ਨਹੀਂ, ਜੇ ਕਹਿੰਦਾ ਕਾਂਗਰਸ ਦਾ ਸਮਾਂ ਹੈ ਨਹੀਂ ਤੌਰ ਤੇ, ਜਦੋਂ ਗੱਲ ਕੋਈ ਲਾਗੂ ਹੋਣੀ ਹੈ ਜਾਂ ਸਮਾਂ ਲਿਖਿਆ ਗਿਆ ਉਸ ਚੀਜ਼ ਦਾ, ਉਦੋਂ ਉਹਨੇ ਮਤਲਬ ਸਿੱਖਾਂ ਦੀ ਇੱਕ ਵੱਡੀ ਪ੍ਰਾਪਤੀ ਕਹਿ ਕੇ ਮੰਨੀ ਜਾਏਗੀ, ਵੱਡੀ ਪ੍ਰਾਪਤੀ ਹੋਏਗੀ, ਵੱਡੀ ਪ੍ਰਾਪਤੀ ਹੋਏਗੀ, ਇਸ ਤੋਂ ਵੱਡੀ ਪ੍ਰਾਪਤੀ ਪੋਲੀਟੀਕਲ ਨਹੀਂ, ਸਿੱਖਾਂ ਦੀ ਵੱਡੀ ਪ੍ਰਾਪਤੀ ਹੋਏਗੀ। ਤੁਸੀਂ ਇਹਨੂੰ ਰਾਜਨੀਤੀ ਵਾਲੇ ਪਾਸੇ ਘੱਟ ਲੈ ਜਾਓ। ਟਵਾਣਾ ਸਾਹਿਬ, ਤੁਸੀਂ ਵਾਰ ਵਾਰ ਇੱਕੋ ਗੱਲ 'ਤੇ ਆਉਂਦੇ ਹੋ, ਮੈਂ ਉਸ ਗੱਲ 'ਤੇ ਸਵਾਲ ਪੁੱਛ ਰਿਹਾ ਨਹੀਂ ਤੁਹਾਡੇ ਕੋਲ, ਆਪਣੇ ਸੁਣ ਲਓ ਤੁਸੀਂ ਲੋਕਾਂ ਦੇ, ਪਰ ਮੈਂ ਅਲੰਬੜਦਾਰ ਕਹਿੰਦਾ ਕਿ ਸ਼੍ਰੋਮਣੀ ਅਕਾਲੀ ਦਲ ਹੈ ਇਸ ਦਾ, ਸਿਆਸੀ ਹੈ ਨਾ ਸ਼੍ਰੋਮਣੀ ਅਕਾਲੀ ਦਲ, ਧਾਰਮਿਕ ਤਾਂ ਹੈ ਨਹੀਂ। ਬਟ ਇਹਨੂੰ ਵੋਟਾਂ ਦੇ ਵੋਟ ਬੈਂਕ ਨਾਲ ਨਾ ਜੋੜੀਏ, ਸਿੱਖਾਂ ਦੀ ਵੱਖਰੀ ਹੋਂਦ, ਵੱਖਰੀ ਆਇਡੈਂਟੀ ਦੇ ਲਈ ਬਾਦਲ ਸਾਹਿਬ ਅਤੇ ਟੋਹੜਾ ਸਾਹਿਬ ਨੇ ਸਟਰਗਲ ਕੀਤਾ ਸੀ, ਸ਼ੁਰੂਆਤ ਕੀਤੀ ਸੀ, ਉਹਨੂੰ ਬੂਰ ਪੈਂਦਾ ਸੀ, ਉਹਨੂੰ ਬੂਰ ਪੈਣ ਜਾ ਰਿਹਾ, ਉਹਨੂੰ ਬੂਰ ਪੈਂਦਾ ਜਿਹਦਾ ਸਾਨੂੰ ਠੀਕ ਹੈ। ਇਹ ਆਖਣੀ ਸਭ ਦੀ ਗੱਲ ਠੀਕ ਹੈ ਵੀ ਜਿਹੜੀ ਗੱਲ ਉਹਨਾਂ ਨੇ ਬੜੀ ਇਮਾਨਦਾਰੀ ਨਾਲ ਸ਼ੁਰੂ ਕੀਤੀ ਸੀ ਇੱਕ ਸਿਆਸੀ ਪਲੇਟਫਾਰਮ ਤੋਂ, ਉਹਨੂੰ ਇਹ ਬੂਰ ਪੈਂਦਾ ਜਾ ਰਿਹਾ ਅਤੇ ਇਹਨੂੰ ਸਿਆਸਤ ਦੇ ਨਾਲ ਨਾਲ ਸਿੱਖਾਂ ਦੇ ਧਰਮ ਨੂੰ ਵੀ ਫਾਇਦਾ ਹੋਇਆ। ਡਾਕਟਰ ਸਾਹਿਬ, ਆਖਰ 'ਚ ਕਮੈਂਟ ਮੈਂ ਚਾਹਾਂਗਾ ਕਿ ਜਿਸ ਤਰ੍ਹਾਂ ਫਾਇਦਾ ਹੀ ਧਰਮ ਨੂੰ ਹੈ, ਵੱਖਰੇ ਕੌਮ ਬਾਦਲ ਸਾਹਿਬ ਦੀ ਇੱਕ ਵੱਡੀ ਪ੍ਰਾਪਤੀ, ਧਾਰਮਿਕ ਵੀ ਗਿਣੀ ਜਾਵੇਗੀ ਸਿਆਸਤ ਦੇ ਨਾਲ, ਆਖਰ 'ਚ ਕੀ ਕਹਿਣਾ ਚਾਹੁੰਦੇ? ਨਹੀਂ ਨਹੀਂ, ਉਹ ਬਿਲਕੁਲ ਬਿਲਕੁਲ ਇਹ ਧਾਰਮਿਕ ਨਾਲ ਇਹਦਾ ਕੋਈ ਤਲਕ ਨਹੀਂ, ਇਹ ਸਿਆਸੀ ਮਾਮਲਾ ਹੈ ਅਤੇ ਉਹ ਸਿੱਖਾਂ ਦੇ, ਕਿਉਂਕਿ ਸਿੱਖ ਕੌਮ ਦੀ ਆਈਡੈਂਟੀ, ਸਿੱਖ ਕੌਮ ਦੀ ਸ਼ਾਨ ਬਾਨ ਜਿਹੜੀ ਆ ਉਹਦੇ ਨਾਲ ਅਸੀਂ ਜੋੜ ਕੇ ਦੇਖਦੇ ਹਾਂ, ਇਸ ਕਰਕੇ ਮਤਲਬ ਸਿੱਖੀ ਨੂੰ ਫਾਇਦਾ ਹੋਏਗਾ, ਸਿੱਖਾਂ ਨੂੰ ਜਨਰਲ। ਪਰ ਇਹ ਕਿਉਂਕਿ ਵਰਲਡ ਓਵਰ ਜਿਹੜੇ ਸਿੱਖ ਨੇ ਉਹਨਾਂ ਦੀ ਇਹ ਡਿਮਾਂਡ ਹੈ, ਇਹ ਜਿੰਨੀ ਪੰਜਾਬ 'ਚ ਵੀ ਜਮਾਤ ਵਰਲਡ ਓਵਰ ਸਿੱਖਾਂ ਦੀ ਡਿਮਾਂਡ ਹੈ, ਇਸ ਕਰਕੇ ਠੀਕ ਹੁੰਦਾ ਲੀਡਰ ਤਸਲੀਮ ਨਹੀਂ ਕਰਦੇ। ਇਸ ਤੋਂ ਮੈਂ ਨਹੀਂ ਸਮਝਦਾ, ਮੈਂ ਤੁਹਾਡੇ ਅੱਗੇ ਬੋਲਾਂ ਕਿ ਮੇਰੇ ਤਸਲੀਮ ਕਰਨ ਨਾਲ ਕੀ ਹੁੰਦਾ? ਨਹੀਂ ਨਹੀਂ, ਮੈਂ ਤੁਹਾਡੇ ਵਰਗੇ ਬੁੱਧੀਜੀਵੀ ਇਨਸਾਨ ਹੈ ਜਿਨ੍ਹਾਂ ਨੇ ਬੜੀ ਬਹੁਤ ਕਿਤਾਬ 'ਚ ਲਿਖਿਆ, ਬਹੁਤ ਕੁਛ ਧਰਮ 'ਤੇ ਅਧਿਐਨ ਕੀਤਾ ਹੈ, ਅਤੇ ਬਾਦਲ ਸਾਹਿਬ ਮਹਿਜ ਇਕੱਲੇ ਪੋਲੀਟੀਕਲ ਲੀਡਰ ਨਹੀਂ, ਉਹ ਸਿੱਖਾਂ ਦੀ ਵੀ ਨੁਮਾਇੰਦਗੀ। ਨਹੀਂ ਨਹੀਂ, ਬਿਲਕੁਲ ਬਿਲਕੁਲ, ਅਕਾਲੀ ਦਲ ਸਿੱਖਾਂ ਦੀ ਨੁਮਾਇੰਦਗੀ, ਜਿਹੋ ਜਿਹਾ ਬਾਦਲ ਕਰਦਾ ਉਹੋ ਜਿਹਾ ਅਮਰਿੰਦਰ ਵੀ ਕਰਦਾ। ਸਿੱਖ ਤਾਂ ਸਿੱਖ ਨੇ, ਉਹ ਕਾਂਗਰਸ ਦੇ ਵਿੱਚ ਰਹਿ ਕੇ ਕਰ ਸਕਦਾ, ਅਕਾਲੀ ਦਲ ਰਹਿ ਕੇ ਕਰ ਸਕਦਾ। ਕੰਟਰਾਡਿਕਟ ਹੋ ਗਈ, ਕੈਪਟਨ ਅਮਰਿੰਦਰ ਸਿੰਘ ਬਲੂ ਸਟਾਰ ਹੁੰਦਾ ਰਿਜ਼ਾਈਨ ਕਰਦੇ ਆ, ਬਲੈਕ ਥੰਡਰ ਹੁੰਦਾ ਰਿਜ਼ਾਈਨ ਕਰਦੇ ਆ, ਅਕਾਲੀ ਦਲ ਚ ਆ ਜਾਂਦੇ ਆ, ਫਿਰ ਸੱਤਾ ਲਈ ਕਾਂਗਰਸ ਚਲੇ ਜਾਂਦੇ ਆ। ਫਿਰ ਇਸ ਤੋਂ ਇਹ ਆਪਾਂ ਅਮਰਿੰਦਰ ਸਿੰਘ ਪੁੱਛ ਲਾਂਗੇ, ਪਰ ਮੈਂ ਕਹਿੰਦਾ ਜਿਵੇਂ ਅਕਾਲੀ ਦਲ ਦੀ ਸਿਆਸਤ ਵਿੱਚ ਰਹਿ ਕੇ ਮਤਲਬ ਧਾਰਮਿਕ ਹੋਇਆ ਜਾ ਸਕਦਾ ਹੈ, ਇਵੇਂ ਕਾਂਗਰਸ ਵਿੱਚ ਰਹਿ ਕੇ ਵੀ ਧਾਰਮਿਕ ਹੋਇਆ ਜਾ ਸਕਦਾ ਹੈ, ਇਵੇਂ ਮਤਲਬ ਹਰ ਬੰਦੇ ਨੂੰ ਧਾਰਮਿਕ 'ਚ ਪੱਕਾ ਹੋਣਾ ਚਾਹੀਦਾ ਧਾਰਮਿਕ। ਇੱਕ ਮੈਂ ਬੇਨਤੀ ਡਾਕਟਰ ਸਾਹਿਬ, ਪੱਕਾ ਪੱਕੇ ਵਾਲਾ ਕਰ ਲਓ, ਪਰ ਲੰਬਾ ਨਾ ਹੋ ਜਾਵੇ। ਮੈਨੂੰ ਤਾਂ ਮੇਰੀ ਬੇਨਤੀ ਸੁਣੋ, ਮੈਂ ਇੱਕ ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ। 10 ਸਾਲ ਲਗਾਤਾਰ ਸਰਕਾਰ ਰਹੀ ਅਕਾਲੀ ਦਲ ਅਤੇ ਬੀਜੇਪੀ ਦੀ ਪੰਜਾਬ, ਤੁਸੀਂ ਕੋਈ ਇੱਕ ਇਸ਼ੂ ਐਸਾ ਦਿਓ ਕਿ ਜਿਹੜੇ ਸਾਡੇ ਵਿਦੇਸ਼ਾਂ 'ਚ ਬੈਠੇ ਸਿੱਖ ਹੈ, ਜੇ ਉਹਨਾਂ ਦਾ ਮੁੱਦਾ ਕਾਲੀ ਸੂਚੀ ਦਾ ਸੀ, ਕਿੰਨੇ ਬੰਦੇ ਰਿਹਾ ਕਰਾਏ ਤੁਸੀਂ ਕਾਲੀ ਸੂਚੀ? ਨਹੀਂ ਨਹੀਂ, ਆਖਰੀ ਵਧੀਕੀ ਕਰਦਾ, ਮੈਂ ਇੱਥੇ ਜ਼ਿੰਮੇਵਾਰੀ ਨਾਲ ਕਹਿੰਦਾ ਕਿ ਬਾਦਲ ਸਾਹਿਬ ਦੇ 10 ਸਾਲਾਂ ਵਿੱਚ ਮੈਂ ਗੁਰੂ ਗ੍ਰੰਥ ਸਾਹਿਬ ਦੇ ਡਿਪਾਰਟਮੈਂਟ ਵੱਲੋਂ ਮਤਲਬ ਸਿੱਖਾਂ ਦਾ ਪ੍ਰੋਫੈਸਰ ਆਫ ਐਮੀਨੈਂਸ ਹਾਂ, ਮੈਨੂੰ ਉਸ ਯੂਨੀਵਰਸਿਟੀ 'ਚ ਵੜਨ ਤੱਕ ਨਹੀਂ ਦਿੱਤਾ ਗਿਆ। ਕਿੰਨੀ ਕੁ ਸਿੱਖੀ ਦੀ ਗੱਲ ਹੈ ਇਹ? ਬਿਲਕੁਲ, ਬਾਦਲ ਸਾਹਿਬ ਨੇ ਰੋਕਿਆ ਹੋਇਆ, ਵਾਈਸ ਚਾਂਸਲਰ ਨੇ ਬਾਦਲ ਰੋਕ ਰਿਹਾ ਨੇ ਰੋਕਿਆ, ਮੈਂ ਉਹ ਬਾਦਲ ਸਾਹਿਬ ਨੀ ਮੰਨਦੇ। ਟਵਾਣਾ ਸਾਹਿਬ ਐਂਡ ਦੇ ਵਿੱਚ ਵੱਡੇ ਬੁੱਧੀਜੀਵੀ ਬੈਠੇ ਆ ਸਾਡੇ ਕੋਲ, ਤੁਹਾਡੇ ਚਰਨਾਂ ਰਾਹੀਂ ਇੱਕ ਬੇਨਤੀ ਕਰੂੰਗਾ ਸਮੁੱਚੀ ਸਿੱਖ ਕੌਮ ਨੂੰ, ਆਓ ਰਲੋ, ਰਲ ਮਿਲ ਕੇ ਕੌਮ ਦੀ ਗੱਲ ਕਰੀਏ, ਪੰਥ ਦੀ ਗੱਲ ਕਰੀਏ,
ਖਿੱਚੋਤਾਣ ਪੈਦਾ ਨਾ ਕਰੀਏ। ਜਿੱਥੇ ਪੰਥਕ ਮੁੱਦਾ ਹੋਵੇ ਉੱਥੇ ਸਿੱਖਾਂ ਨੂੰ ਕੱਢਣਾ। ਮੈਂ ਆਕੜੀ ਸਾਹਿਬ ਨਾਲ 100% ਸਹਿਮਤ ਹਾਂ ਔਰ ਇਸ ਨੌਜਵਾਨ ਦੀ ਗੱਲ ਜਿਹੜੀ ਮੰਨ ਲੈਣੀ ਚਾਹੀਦੀ ਹੈ। ਸਾਨੂੰ ਇਕੱਠੇ ਹੋਣ ਦੀ ਲੋੜ ਹੈ, ਸਾਨੂੰ ਇੱਕ ਦੂਜੇ ਦੀ ਗੱਲ ਸਮਝਣ ਦੀ ਲੋੜ ਹੈ, ਇੱਕ ਦੂਜੇ ਦੀ ਗੱਲ ਨਾਲ ਰਲ ਕੇ ਤੁਰਨ ਦੀ ਲੋੜ ਹੈ, ਇੱਕ ਦੂਜੇ ਦੀ ਇੱਜ਼ਤ ਕਰਨ ਦੀ ਲੋੜ ਹੈ। ਸਿੱਖ ਨੂੰ ਮਾਰੇ ਨਾ, ਸਿੱਖ ਸਿੱਖ ਨੂੰ ਮਾਰੇ ਨਾ, ਕੌਮ 'ਚ ਐਡਾ ਜੋਸ਼ ਤੇ ਬਲਿਦਾਨ ਹੈ, ਇਹ ਸਮੁੰਦਰਾਂ ਨੂੰ ਬੰਨ ਲਾ ਸਕਦੀ ਹੈ, ਪਹਾੜਾਂ ਨੂੰ ਮੱਥਾ ਲਾ ਸਕਦੀ ਹੈ। ਇੰਨਾ ਕੁਛ ਕਹਿੰਦਾ, ਤੁਹਾਡਾ ਧੰਨਵਾਦ ਵੀ ਕਰਦਾ, ਡਾਕਟਰ ਸਾਹਿਬ ਤੋਂ ਮਾਫੀ ਮੈਨੂੰ ਸ਼ਬਦ, ਮੈਂ ਤੁਹਾਡਾ ਸਹਿਮਤ ਹਾਂ। ਬਹੁਤ ਧੰਨਵਾਦ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਫਤਿਹ ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ, ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।